ਧਾਰਮਿਕ ਕਮਿਊਨਿਟੀ ਨਾਲ ਜਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸਰੋਕਾਰ ਨਹੀਂ ਹੈ। ਸਾਡੇ ਸ਼ੋਜ਼ ਵਿੱਚ ਆਉਣ ਵਾਲੇ ਗੈਸਟ ਆਪਣੇ ਜ਼ਾਤੀ ਵਿਚਾਰ ਪੇਸ਼ ਕਰਦੇ ਹਨ, ਜਿਨ੍ਹਾਂ ਦਾ ਰੇਡੀਓ ਕੈਨੇਡੀਅਨ ਸਾਥ ਦੇ ਕਿਸੇ ਵੀ ਐਂਕਰ ਨਾਲ ਜਾਂ ਸ਼ੋਅ ਨਾਲ ਕੋਈ ਸੰਬੰਧ ਨਹੀਂ ਹੈ। ਆਲ ਰਾਈਟਸ ਰਿਜ਼ਰਵਡ ਐਟ ਰੇਡੀਓ ਸਾਥ। ਰੇਡੀਓ ਕੈਨੇਡੀਅਨ ਸਾਥ ਤੇ ਪ੍ਰਸਾਰਿਤ ਹੋਣ ਵਾਲੇ ਸ਼ੋਜ਼ ਦਾ ਕਿਸੇ ਵੀ ਜਾਤੀ, ਧਾਰਮਿਕ ਕਮਿਊਨਿਟੀ ਨਾਲ ਜਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸਰੋਕਾਰ ਨਹੀਂ ਹੈ। ਸਾਡੇ ਸ਼ੋਜ਼ ਵਿੱਚ ਆਉਣ ਵਾਲੇ ਗੈਸਟ ਆਪਣੇ ਜ਼ਾਤੀ ਵਿਚਾਰ ਪੇਸ਼ ਕਰਦੇ ਹਨ, ਜਿਨ੍ਹਾਂ ਦਾ ਰੇਡੀਓ ਕੈਨੇਡੀਅਨ ਸਾਥ ਦੇ ਕਿਸੇ ਵੀ ਐਂਕਰ ਨਾਲ ਜਾਂ ਸ਼ੋਅ ਨਾਲ ਕੋਈ ਸੰਬੰਧ ਨਹੀਂ ਹੈ। ਆਲ ਰਾਈਟਸ ਰਿਜ਼ਰਵਡ ਐਟ ਰੇਡੀਓ ਸਾਥ। ਰੇਡੀਓ ਕੈਨੇਡੀਅਨ ਸਾਥ ਤੇ ਪ੍ਰਸਾਰਿਤ ਹੋਣ ਵਾਲੇ ਸ਼ੋਜ਼ ਦਾ ਕਿਸੇ ਵੀ ਜਾਤੀ, ਧਾਰਮਿਕ ਕਮਿਊਨਿਟੀ ਨਾਲ ਜਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸਰੋਕਾਰ ਨਹੀਂ ਹੈ। ਸਾਡੇ ਸ਼ੋਜ਼ ਵਿੱਚ ਆਉਣ ਵਾਲੇ ਗੈਸਟ ਆਪਣੇ ਜ਼ਾਤੀ ਵਿਚਾਰ ਪੇਸ਼ ਕਰਦੇ ਹਨ, ਜਿਨ੍ਹਾਂ ਦਾ ਰੇਡੀਓ ਕੈਨੇਡੀਅਨ ਸਾਥ ਦੇ ਕਿਸੇ ਵੀ ਐਂਕਰ ਨਾਲ ਜਾਂ ਸ਼ੋਅ ਨਾਲ ਕੋਈ ਸੰਬੰਧ ਨਹੀਂ ਹੈ। ਆਲ ਰਾਈਟਸ ਰਿਜ਼ਰਵਡ ਐਟ ਰੇਡੀਓ ਸਾਥ। ਰੇਡੀਓ ਕੈਨੇਡੀਅਨ ਸਾਥ ਤੇ ਪ੍ਰਸਾਰਿਤ ਹੋਣ ਵਾਲੇ ਸ਼ੋਜ਼ ਦਾ ਕਿਸੇ ਵੀ ਜਾਤੀ, ਧਾਰਮਿਕ ਕਮਿਊਨਿਟੀ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਕੈਨੇਡੀਅਨ ਸਾਥ ਟੀਵੀ। ਮੈਂ ਤੁਹਾਡੇ ਨਾਲ ਤਜਿੰਦਰ। ਥੋੜ੍ਹਾ ਜਿਹਾ ਹਨੇਰਾ ਜਿਹਾ ਲੱਗ ਰਿਹਾ, ਟੀਮ ਨੂੰ ਕਹਿੰਦਾ ਲਾਈਟਾਂ ਚਲਾ ਦਿਓ। ਅਤੇ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪਾਣੀ 'ਚ ਮਧਾਣੀ ਵਿੱਚ। ਹੁਣ ਠੀਕ ਲੱਗ ਰਿਹਾ ਨਾ, ਥੋੜ੍ਹਾ ਜਿਹਾ ਲਾਈਟ ਜੀ ਆ ਗਈ, ਐਂ ਲੱਗਦਾ ਬੰਦਾ ਬੜਾ ਫਰੈਸ਼ ਜਿਹਾ ਲੱਗਦਾ, ਉਮਾ ਮੈਂ ਥੱਕੇ ਹੋਵੇ। ਸੋ ਗੱਲਬਾਤ ਹਰ ਰੋਜ਼ ਆਪਾਂ ਸ਼ਾਮ ਨੂੰ 5 ਵਜੇ ਤੋਂ ਲੈ ਕੇ 6 ਵਜੇ ਤੱਕ ਕਰਦੇ ਹਾਂ, ਔਰ ਕੈਨੇਡਾ ਦੇ ਅਪਡੇਟ ਸਾਂਝੇ ਕਰਦੇ ਹਾਂ ਆਪਾਂ। ਇਹਦੇ ਵਿੱਚ ਸਵੇਰੇ ਵੀ ਇੱਕ ਪ੍ਰੋਗਰਾਮ ਆਪਾਂ ਕਰਦੇ ਹਾਂ, ਉਹਦੇ ਵਿੱਚ ਆਪਾਂ ਪੰਜਾਬ ਦੀ ਗੱਲਬਾਤ ਕਰਦੇ ਹਾਂ। ਅਤੇ ਗੁਸਤਾਖੀ ਮਾਫ ਹੈ, ਅੱਜ ਕਾਲ ਜਿਹੜੇ ਸਾਡੇ ਕਾਲਰਸ ਨੇ ਪੱਕੇ ਨੇ ਜਾਂ ਕੋਈ ਨਵੇਂ ਆ ਕਰਦੇ ਨਹੀਂ, ਸੁਣਦੇ ਆ। ਜੇ ਕਿਸੇ ਨੇ ਅੱਜ ਕਰਨੀ ਚਾਹੀ ਹੋਊਗੀ ਕਾਲ, ਪਰ ਅੱਜ ਕਹਿ ਲਓ ਵੀ ਉਹਦੀ ਕਾਲ ਲੱਗੀ ਨਹੀਂ ਹੋਣੀ, ਕਿਉਂਕਿ ਫ਼ੋਨ ਸਾਡਾ ਖ਼ਰਾਬ ਹੈ ਅਤੇ ਟੈਕਨੀਕਲ ਪ੍ਰੋਬਲਮ ਆ ਥੋੜ੍ਹੀ ਜਿਹੀ, ਤਾਰ ਤੂਰ ਜੀ ਕੱਟੀ ਗਈ ਕਿਸੇ ਪਾਸਿਓਂ ਅਤੇ ਉਹਨੂੰ ਠੀਕ ਕਰਾਉਣ ਰਹੇ ਹਾਂ। ਕੱਲ੍ਹ ਤੱਕ ਕੋਸ਼ਿਸ਼ ਕਰ ਰਹੇ, ਠੀਕ ਹੋ ਜਾਊਗਾ। ਬਾਕੀ ਤੁਸੀਂ ਕੌਮੈਂਟ ਕਰ ਸਕਦੇ ਹੋ ਫੇਸਬੁੱਕ 'ਤੇ। ਜੇ ਕੋਈ ਜਿਹੜੇ ਸਾਡੇ ਕੋਲ ਪੱਕੇ ਕਾਲਰ ਹੈ, ਇੱਕ ਦੋ ਉਹਨਾਂ ਕੋਲ ਵੈਸੇ ਮੇਰਾ ਨੰਬਰ ਹੈਗਾ। ਜੇ ਤੁਹਾਨੂੰ ਲੱਗਦਾ ਜ਼ਿਆਦਾ ਗੱਲ ਕਰਨੀ ਜ਼ਰੂਰੀ, ਬੇਸ਼ੱਕ ਤੁਸੀਂ ਸਾਨੂੰ ਪਰਸਨਲ 'ਤੇ ਕਰ ਲਿਓ, ਕੋਈ ਮਸਲਾ ਨਹੀਂ। ਆਫਿਸ ਵਾਲਾ ਨੰਬਰ ਇੱਕ ਹੋਰ ਹੈਗਾ 22 ਵਾਲਾ, ਉੱਤੇ ਵੀ ਕਰ ਲਿਓ। ਅਤੇ ਗੱਲਬਾਤ ਆਪਾਂ ਕਰਦੇ ਹਾਂ ਸ਼ੁਰੂ। ਬਸ ਜਿਵੇਂ ਹਰ ਰੋਜ਼ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਕਿ ਅਲੱਗ-ਅਲੱਗ ਪਲੈਟਫਾਰਮਸ ਦੇ ਉੱਪਰ ਪ੍ਰੋਗਰਾਮ ਤੁਸੀਂ ਸੁਣਦੇ ਹੋ। ਟੀ ਵੀ 'ਤੇ ਘਰ ਬੈਠ ਕੇ ਦੇਖਦੇ ਹੋ, IPTV ਸਾਰਿਆਂ ਦੇ ਘਰੇ ਇੱਥੇ ਲੱਗਾ ਹੋਇਆ ਤਕਰੀਬਨ। ਫੇਸਬੁੱਕ, YouTube ਸਾਡੀ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਤੁਹਾਡੇ ਕੋਲ ਇੰਟਰਨੈਟ ਕਨੈਕਸ਼ਨ ਹੋਣਾ ਚਾਹੀਦਾ। ਸਰਚ ਕਰਨਾ ਤੁਸੀਂ ਜਾ ਕੇ ਕੈਨੇਡੀਅਨ ਸਾਥ TV, ਅਤੇ ਸਾਡਾ ਚੈਨਲ ਦਾ ਜਿਹੜਾ ਪੇਜ ਹੈ, ਅਕਾਊਂਟ ਆ, ਉੱਥੇ ਆ ਜਾਣਾ। ਲਾਈਕ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ, ਅਤੇ ਆਪਣਾ ਫੀਡਬੈਕ ਵੀ ਦੇ ਸਕਦੇ ਹੋ, ਆਪਣਾ ਕੋਈ ਕੌਮੈਂਟ ਕਰਕੇ ਸਵਾਲ ਵੀ ਕਰ ਸਕਦੇ ਹੋ। ਉਸ ਤੋਂ ਇਲਾਵਾ ਆਪਾਂ ਸਾਡਾ ਜਿਹੜਾ ਇਸ ਪ੍ਰੋਗਰਾਮ ਹੈ, ਤੁਸੀਂ ਵੈੱਬ ਰੇਡੀਓ ਦੇ ਰੂਪ ਦੇ ਵਿੱਚ ਵੀ ਸੁਣ ਸਕਦੇ ਹੋ। ਉਹਦੇ ਲਈ ਨੰਬਰ ਤੁਸੀਂ ਮਿਲਾਉਣਾ 437 890 88 88, ਉਹ ਸਾਡਾ ਚੱਲ ਰਿਹਾ। ਉਹਦੇ ਉੱਪਰ ਤੁਸੀਂ ਪ੍ਰੋਗਰਾਮ ਸੁਣ ਸਕਦੇ ਹੋ। ਇਹ ਵੈੱਬ ਰੇਡੀਓ ਆ। ਬਾਕੀ ਐਪ ਜੇ ਤੁਸੀਂ ਡਾਊਨਲੋਡ ਕਰ ਲਓ ਤਾਂ ਉਹ ਵੀ ਬਹੁਤ ਵਧੀਆ ਆਪਸ਼ਨ ਹੈ, ਸਭ ਤੋਂ ਵਧੀਆ ਆਪਸ਼ਨ ਹੈ। ਉਹ ਵੀ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਫੋਨ ਤੁਹਾਡੇ ਕੋਲ ਹੈਗਾ ਹੀ ਆ, ਆਪਦਾ ਫੋਨ ਹੁੰਦਾ ਹੀ ਆ। ਇੱਕ ਤੁਹਾਡੇ ਕੋਲ ਇੰਟਰਨੈਟ ਕਨੈਕਸ਼ਨ ਹੋਵੇ, ਵਾਈਫਾਈ ਹੋਵੇ ਜਾਂ ਨੈੱਟ ਪੈਕ ਹੋਵੇ, ਤੁਸੀਂ ਐਪ ਡਾਊਨਲੋਡ ਕਰ ਲਓ ਆਪਦੇ ਆਈਫੋਨ ਜਾਂ ਫਿਰ ਆਪਣੇ ਐਂਡਰਾਇਡ ਦੇ ਫੋਨ ਦੇ ਐਪ ਸਟੋਰ, ਪਲੇ ਸਟੋਰ 'ਤੇ ਜਾ ਕੇ, ਅਤੇ ਤੁਸੀਂ ਸਾਡਾ ਐਪ ਜਿਹੜਾ ਹੈਗਾ ਸਰਚ ਕਰੋ ਕੈਨੇਡੀਅਨ ਸਾਥ TV। ਔਰੇਂਜ ਅਤੇ ਵਾਈਟ ਕਲਰ ਦਾ ਲੋਗੋ ਜਿਹੜਾ ਲੱਗਿਆ ਹੁੰਦਾ TV 'ਤੇ, ਹਾਲ ਤੁਸੀਂ ਦੇਖ ਰਹੇ ਹੋ ਆ ਲੱਗਿਆ ਹੋਇਆ ਇੱਥੇ, ਅਤੇ ਉਹ ਤੁਸੀਂ ਦੇਖ ਕੇ ਐਪ ਡਾਊਨਲੋਡ ਕਰ ਲਓ। ਅਤੇ ਜਦੋਂ ਵੀ ਤੁਸੀਂ ਸਾਡੇ ਲਾਈਵ ਪ੍ਰੋਗਰਾਮ ਦੇਖਣੇ ਉਦੋਂ ਤਾਂ ਚਲਾਓ। ਅਦਰਵਾਈਜ਼ ਵੀ ਸਾਰਾ ਦਿਨ ਦੇ ਵਿੱਚ ਹੋਰ ਸਾਡੇ ਪ੍ਰੋਗਰਾਮ ਚੱਲਦੇ ਆ, ਫਿਲਮਾਂ ਵੀ ਚੱਲਦੀਆਂ, ਖਬਰਾਂ ਵੀ ਚੱਲਦੀਆਂ, ਡਿਬੇਟ ਸ਼ੋਅ ਵੀ ਚੱਲਦਾ, ਐਂਟਰਟੇਨਮੈਂਟ ਵਾਲੇ ਵੀ ਚੱਲਦੇ ਆ। ਸੋ ਸਾਰਾ ਕੁਛ ਤੁਸੀਂ ਕੈਨੇਡੀਅਨ ਸਾਥ TV 'ਤੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਬਾਕੀ ਕਾਲ ਕਰਕੇ ਤੁਸੀਂ ਫੀਡਬੈਕ ਵੀ ਦਿਆ ਕਰੋ ਸਾਨੂੰ, ਜਾਂ ਸਾਨੂੰ ਮੈਸੇਜ ਕਰ ਸਕਦੇ ਹੋ ਫੇਸਬੁੱਕ 'ਤੇ। ਤਾਂ ਦੱਸਿਆ ਕਰੋ ਵੀ ਕਿਵੇਂ ਤੁਹਾਨੂੰ ਲੱਗਦਾ, ਔਰ ਕੀ ਅਸੀਂ ਹੋਰ ਬਿਹਤਰ ਕਰ ਸਕਦੇ ਹਾਂ ਆਪਣੇ ਸ਼ੋਅਜ਼ ਦੇ ਵਿੱਚ। ਸੋ ਗੱਲਬਾਤ ਆਪਾਂ ਜ਼ਿਆਦਾ ਅੱਜ ਨਹੀਂ ਕਰਨੀ, ਤੁਹਾਨੂੰ ਜ਼ਿਆਦਾ ਆਪਾਂ ਅਪਡੇਟਸ ਜਿੰਨੇ ਹੈਗੇ ਇੰਪੋਰਟੈਂਟ ਉਹ ਸਾਂਝੇ ਕਰਕੇ, ਅਤੇ ਬਾਕੀ ਤੁਹਾਨੂੰ ਇੱਥੇ ਦੇ ਲੀਡਰ ਕੀ ਕਹਿੰਦੇ ਆ ਉਹ ਸੁਣਾਵਾਂਗੇ। ਪਹਿਲੀ ਖਬਰ ਇੰਪੋਰਟੈਂਟ, ਬੇਹੱਦ ਜ਼ਰੂਰੀ, ਸਾਡੇ ਸਾਰਿਆਂ ਦੀ ਜ਼ਿੰਦਗੀ ਨਾਲ ਜੁੜੀ ਹੋਈ, ਔਰ ਪਿਛਲੇ 2.5-3 ਸਾਲ ਤੋਂ ਹੁਣ ਤਾਂ ਇਹ ਜਿੱਦਾਂ ਨਾ ਥੋੜ੍ਹੀ ਜਿਹੀ ਹਲਕੀ ਗੱਲ ਹੈ, ਜਿੱਦਾਂ ਕਹਿਣਾ ਨਹੀਂ ਚਾਹੀਦਾ ਵੈਸੇ, ਜਿੱਦਾਂ ਕੁੱਤੇ ਦੇ ਚਿੱਚੜ ਪੈ ਜਾਂਦਾ ਨਾ, ਉਹ ਕੱਢਣਾ ਪੈਂਦਾ ਹੈ ਪੱਟ ਕੇ, ਉਹ ਕੰਮ ਹੋਇਆ ਪਿਆ ਕਰੋਨਾ ਵਾਲਾ। ਉਹ ਸਾਡੀ ਜ਼ਿੰਦਗੀ ਨੂੰ ਐਂ ਚਿੰਬੜ ਗਿਆ ਵੀ ਲਾ ਕੇ ਸੁੱਟੀ ਜਾਂਦੇ ਆ ਤਾਂ ਵੀ ਨਹੀਂ ਜਾਂਦਾ। ਹੁਣ ਕੱਲ੍ਹ ਵੀ ਮੈਂ ਦੱਸਿਆ ਸੀ ਤਕਰੀਬਨ 1300 ਕੇਸ ਕੱਲ੍ਹ ਆਏ ਸੀ, ਅਤੇ ਅੱਜ ਪਤਾ ਕਿੰਨੇ ਕੇਸ ਆਏ ਅੰਟਾਰੀਓ ਦੇ ਵਿੱਚ। ਅੱਜ ਟੋਟਲ ਟੈਸਟਡ ਕੇਸ ਆ ਜਿਹੜੇ ਉਹ ਹੈਗੇ ਆ 3833 ਕੇਸ ਨੇ ਟੋਟਲ, ਜਿਹੜੇ ਅੱਜ ਇਨਫੈਕਸ਼ਨ ਟੈਸਟ ਹੋਏ ਆ, ਪੋਜ਼ੀਟਿਵ ਆਏ ਆ ਜਿਹੜੇ ਪੋਜ਼ੀਟਿਵ, ਜਿਨ੍ਹਾਂ ਵਿੱਚੋਂ 3332 ਦਾ ਹਸਪਤਾਲਾਂ 'ਚ ਦਾਖਲ ਹੈ।
1332 हॉस्पिटल च दाखिल है, 1332 हॉस्पिटल दाखिल है, 3833 इन्फैक्टेड होए आ, टैसट किए गए हैं, जिन्हां विचों हुण 182 जिहड़े ICU दे विच इंटैंसिव केयर यूनिट दे विच। हुण अरदासां भी बहुत कर लियां, हजे भी करी जन्ने आ, टीके भी 3 लवा लए, चौथा भी कई दा लवाउण नूं तैयार है, हजे तक इन्ने केस आउणे। हुण देखो असल च टैसटिंग जदों वधदी है, जदों आपां टैसट कराउने आ ਤਾਂ ਫਿਰ ਪੋਜ਼ਿਟਿਵਿਟੀ ਰੇਟ ਵੀ ਪਤਾ ਲੱਗਦਾ ਵੱਧਦਾ ਹੀ ਹੈ। ਹੁਣ ਇਹਦੇ ਵਿੱਚ ਬਹੁਤ ਵੱਡਾ ਗੁੰਝਲਦਾਰ ਸਬਜੈਕਟ ਬਣ ਗਿਆ। ਵੈਸੇ ਇਹ ਜਿਹੜਾ ਕੋਵਿਡ ਆ ਨਾ, ਕਰੋਨਾ ਹੈ, ਇਹ ਬਹੁਤ ਗੁੰਝਲਦਾਰ ਸਬਜੈਕਟ ਬਣ ਗਿਆ, ਬੜਾ ਕੁਛ ਹੀ ਆ ਗਿਆ ਇਹਦੇ ਵਿੱਚ। ਕਈ ਬੰਦੇ ਕਹਿੰਦੇ ਠੀਕ ਹੈ, ਕੋਈ ਫੇਕ ਕਹੀ ਜਾਂਦਾ, ਕੋਈ ਕੁਛ ਹੋਰ ਕਹੀ ਜਾਂਦਾ, ਕੋਈ ਸਕੈਮ ਦੱਸੀ ਜਾਂਦਾ, ਕੋਈ ਇਹਨੂੰ ਪਲੈਨਿੰਗ ਦੱਸੀ ਜਾਂਦਾ, ਤੇ ਕਈ ਬੱਚਿਆਂ ਨੂੰ ਲੈ ਕੇ, ਜਿਹੜੇ ਬੱਚੇ ਨੂੰ ਟੀਕੇ ਲੱਗ ਰਿਹਾ, ਕੋਈ ਉਹਨਾਂ ਨੂੰ ਲੈ ਕੇ ਰੌਲਾ ਪਾਈ ਜਾਂਦਾ, ਕਈਆਂ ਦੇ ਜਿਹਨਾਂ ਦੇ ਵਿਆਹ ਨਹੀਂ ਹੋਏ, ਕੋਈ ਉਹਨਾਂ ਨੂੰ ਲੈ ਕੇ ਰੌਲਾ ਪਾਈ ਜਾਂਦੇ ਆ। ਬੜੀਆਂ ਚੀਜ਼ਾਂ ਇਹਦੇ ਵਿੱਚ ਇਨਵੋਲਵ ਹੋ ਗਈਆਂ। ਕਈ ਕਹਿੰਦੇ ਵੀ ਇਹ ਨੋਰਮਲ ਬਿਮਾਰੀ ਸੀਗੀ, ਇਹ ਐਵੇਂ ਹੀ ਕ੍ਰੀਏਟ ਹੋ ਗਈ, ਇਹ ਤਾਂ ਨੋਰਮਲ ਹੈ, ਸਾਰਿਆਂ ਨੂੰ ਹੀ ਹੁੰਦਾ ਹੀ ਹੈ, ਖਾਂਸੀ ਰੇਸ਼ਾ ਬੁਖਾਰ, ਇਹਦਾ ਜ਼ੁਕਾਮ ਸਾਰਿਆਂ ਨੂੰ ਹੁੰਦਾ ਹੀ ਹੈ, ਸੀਜ਼ਨਲ ਹੈ, ਕਈਆਂ ਨੂੰ ਵੈਸੇ ਨਜ਼ਲਾ ਰਹਿੰਦਾ। ਹੁਣ ਕਈ ਇਹਦੇ 'ਚ ਹੋਰ ਡਾਕਟਰਸ ਜਿਹੜੇ ਆ, ਸੀਨੀਅਰ ਆ, ਸਾਇੰਟਿਸਟ ਆ, ਚਲੋ ਅਸੀਂ ਉਹਨਾਂ ਨਾਲੋਂ ਵੱਧ ਸਿਆਣੇ ਤਾਂ ਨਹੀਂ ਗੇ, ਉਹ ਕੁਛ ਹੋਰ ਕਹੀ ਜਾਂਦੇ ਆ। ਜੇ ਹੌਸਪੀਟਲਸ ਦੀ ਗੱਲ ਕਰੀਏ, ਇੱਕ ਇਹਦੇ ਵਿੱਚ ਫੰਡਾ ਹੈ, ਦੇਖੋ ਕੌਨਸੈਪਟ ਹੈ, ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਵੇ ਨਾ, ਇਹ ਹੁਣ ਇੱਕ ਮੈਂਡੇਟਰੀ ਬਣਿਆ ਹੋਇਆ ਸਿਸਟਮ। ਜੇ ਬੰਦੇ ਨੂੰ, ਮੇਰਾ ਖਿਆਲ ਜੇ ਉਹਦੀ ਲੱਤ ਬਾਂਹ ਵੀ ਟੁੱਟੀ ਹੈ, ਉਂਗਲ ਵੀ ਟੁੱਟੀ ਹੈ, ਜਦੋਂ ਉਹ ਜਾਂਦਾ ਹੌਸਪੀਟਲ ਤਾਂ ਉਹਦਾ ਕੋਵਿਡ ਟੈਸਟ ਮੈਂਡੇਟਰੀ ਕਰਦੇ ਆ। ਹੁਣ ਟੁੱਟੀ ਉਹਦੀ ਬਾਂਹ ਹੈ ਜਾਂ ਉਂਗਲ ਹੈ, ਉਹ ਕੋਵਿਡ ਟੈਸਟ ਵਿੱਚ ਜੇ ਉਹ ਪੋਜ਼ੀਟਿਵ ਆ ਗਿਆ ਤਾਂ ਉਹਦੀ ਬਾਂਹ ਦਾ ਫ੍ਰੈਕਚਰ ਜਿਹੜਾ ਹੋਇਆ ਉਹ ਪਲਸਤਰ ਬਾਅਦ 'ਚ ਲਾਉਂਦੇ ਆ, ਪਹਿਲਾਂ ਉਹਨੂੰ ਕੋਵਿਡ ਵਾਲੇ 'ਚ ਵਾਰਡ 'ਚ ਪਾ ਦਿੰਦੇ ਆ। ਹੁਣ ਉੱਥੇ ਦੱਸੋ ਤੁਸੀਂ ਕੀ ਕਰੋਗੇ। ਹੁਣ ਬਹੁਤ ਸਾਰੇ ਕੇਸਿਸ ਦੇ ਵਿੱਚ ਇੱਦਾਂ ਵੀ ਹੋਇਆ ਵਾ ਕਿ ਬੰਦੇ ਗਏ ਹੌਸਪੀਟਲ ਕਿਸੇ ਹੋਰ ਬਿਮਾਰੀ ਨੂੰ ਲੈ ਕੇ ਸੀ, ਜਦੋਂ ਉਹਨਾਂ ਦਾ ਕੋਵਿਡ ਟੈਸਟ ਕੀਤਾ ਉਹ ਆ ਗਿਆ ਪੋਜ਼ੀਟਿਵ, ਉਹਨਾਂ ਨੂੰ ਕਹਿੰਦੇ ਪਹਿਲਾਂ ਇਹਦਾ ਕਰੋਨਾ ਦਾ ਇਲਾਜ ਕਰੋ, ਬਾਕੀ ਇਲਾਜ ਦਾ ਬਾਅਦ 'ਚ ਕਰਾਂਗੇ। ਹੁਣ ਇੱਦਾਂ ਦੀਆਂ ਡਿਵੈਲਪਮੈਂਟਸ ਵੀ ਹੈਗੀਆਂ, ਐਗਜ਼ਾਮਪਲਸ ਵੀ ਹੈਗੀਆਂ। ਹੁਣ ਕੇਸਿਸ ਫਿਰ ਵਧਣ ਲੱਗ ਗਏ, ਜਿੱਦਾਂ ਹੀ ਆ ਮਾਸਕ ਹਟਿਆ, ਰਿਸਟ੍ਰਿਕਸ਼ਨਸ ਹਟੀਆਂ। ਆਹ ਦੇਖ ਲਓ ਅੱਜ 3833 ਟੈਸਟ ਹੋਏ ਆ ਅਤੇ ਪੋਜ਼ੀਟਿਵ ਆਏ ਆ। ਟੈਸਟ ਤਾਂ ਮੈਨੂੰ ਲੱਗਦਾ 10,000 ਹੋਇਆ ਹੋਣਾ, 10,000 ਦੇ ਵਿੱਚੋਂ 3833 ਪੋਜ਼ੀਟਿਵ ਆ, 1332 ਹੌਸਪੀਟਲ 'ਚ ਨੇ, 1332 ਅਤੇ 182 182 ICU ਦੇ ਵਿੱਚ ਨੇ। ਸੋ ਇਹ ਕੋਸ਼ਿਸ਼ ਕਰੋ ਜੀ, ਹਜੇ ਵੀ ਮਾਸਕ ਪਾ ਕੇ ਹੀ ਜਾਓ ਜਿੰਨਾ ਕੁ ਤੁਸੀਂ ਪਾ ਸਕਦੇ ਹੋ। ਹੁਣ ਵੀ ਅਸੀਂ ਦਫ਼ਤਰ ਦੇ ਕੰਮ ਨਾਲ ਬਾਹਰ ਗਏ ਸੀਗੇ ਅਤੇ ਉੱਥੇ ਦੇਖਿਆ ਵੀ ਬਹੁਤ ਸਾਰੇ ਤਾਂ ਨਹੀਂ, ਪਰ 100 ਦੇ ਵਿੱਚੋਂ ਜੇ ਆਪਾਂ ਐਗਜ਼ਾਮਪਲ ਲਈਏ ਤਾਂ 100 ਦੇ ਵਿੱਚੋਂ 60-65 ਬੰਦੇ ਹੈਗੇ ਆ ਹਜੇ ਵੀ ਜਿਨ੍ਹਾਂ ਨੇ ਮਾਸਕ ਲਾਏ ਹੋਏ ਆ। ਸੋ ਠੀਕ ਹੈ, ਚੰਗੀ ਗੱਲ ਹੈ, ਕਈਆਂ ਨੇ ਆਪਣੇ ਬੱਚਿਆਂ ਨੂੰ ਵੀ ਲਵਾਏ ਹੋਏ ਆ, ਇਹ ਵੀ ਚੰਗੀ ਗੱਲ ਹੈ। ਇਹ ਵੈਸੇ ਹੈਬਿਟ ਪਾ ਹੀ ਲੈਣੀ ਚਾਹੀਦੀ ਆ। ਪੈ ਤਾਂ ਗਈ ਸੀ ਆਦਤ, ਔਖੇ ਹੁੰਦੇ ਸੀ ਆਪਣੇ ਬੰਦੇ, ਪਰ ਪਾ ਲੈਂਦੇ ਸੀ ਮਜਬੂਰੀ ਨੂੰ, ਵੀ ਡਰ ਨੂੰ, ਵੀ ਐਵੇਂ ਫਾਈਨ ਹੋਊਗਾ ਜਾਂ ਅੰਦਰ ਨਹੀਂ ਵੜਨ ਦੇਣਗੇ ਸਟੋਰ ਦੇ ਵਿੱਚ ਜਾਂ ਥੀਏਟਰ ਦੇ ਵਿੱਚ, ਜਾਂ ਕਿਤੇ ਤੁਸੀਂ ਗਏ ਹੋਏ ਹੋ ਕਿਸੇ ਸੌਕਰ ਸਟੇਡੀਅਮ ਦੇ ਵਿੱਚ, ਉਹ ਬੰਦਾ ਧੱਕੇ ਨਾਲ ਪਾ ਲੈਂਦਾ ਸੀ। ਹੁਣ ਰਿਸਟ੍ਰਿਕਸ਼ਨ ਖੁੱਲ੍ਹ ਗਿਆ ਤਾਂ ਬੰਦਾ ਥੋੜ੍ਹਾ ਜਿਹਾ ਲਾਈਟਲੀ ਲੈਣ ਲੱਗ ਗਿਆ, ਪਰ ਕੇਸਿਸ ਫਿਰ ਵਧਣ ਲੱਗ ਗਏ ਆ। ਸੋ ਇਹਦੇ ਵਿੱਚ ਤਾਂ ਉਹ ਗੱਲ ਆ ਗਈ ਵੀ ਆਪਣੀ ਨੈਤਿਕ ਜ਼ਿੰਮੇਵਾਰੀ ਸਮਝੋ ਅਤੇ ਤੁਸੀਂ ਮਾਸਕ ਹਜੇ ਲਾ ਲਓ, ਕੋਸ਼ਿਸ਼ ਕਰੋ ਵੀ ਜਿੰਨਾ ਕੁ ਲਾ ਹੁੰਦਾ ਲਾ ਲਓ। ਵੀ ਜੇ ਕਿਤੇ ਗਏ ਹੋ ਸ਼ੋਪਿੰਗ ਕਰਨ ਜਾਂ ਕਿਸੇ ਗੁਰੂ ਘਰ ਗਏ ਹੋ, ਨਹੀਂ ਹੈਗਾ, ਭੁੱਲ ਗਏ ਹੋ, ਕੋਈ ਵੱਖਰੀ ਗੱਲ ਹੈ, ਪਰ ਆਪਣੇ ਵੱਲੋਂ ਹਜੇ ਸੋਚ ਕੇ ਚੱਲੋ ਵੀ ਮੈਂ ਆਪਣੀ ਸੇਫਟੀ ਲਈ ਮਾਸਕ ਲਾਉਣਾ, ਕਿਸੇ ਦੀ ਸੇਫਟੀ ਨਹੀਂ। ਉਹ ਅਗਲਾ ਆਪਣੀ ਸੇਫਟੀ ਲਈ ਲਾਵੇ, ਤੁਸੀਂ ਆਪਣੀ ਸੇਫਟੀ ਲਈ ਲਾਓ। ਥੋੜ੍ਹਾ ਕੁ ਚਿਰ ਲਈ ਬੰਦੇ ਨੇ ਜਾਣਾ ਹੁੰਦਾ ਬਾਹਰ, ਸੋ ਕੋਸ਼ਿਸ਼ ਕਰੋ ਲਾ ਲਓ। ਵਿੱਚ ਜੇ ਤੁਸੀਂ ਓਪਨ ਜਗ੍ਹਾ 'ਤੇ ਹੋ ਥੋੜ੍ਹਾ ਜਿਹਾ ਉਤਾਰ ਵੀ ਲਿਆ, ਪਰ ਬਾਕੀ ਕੋਸ਼ਿਸ਼ ਇਹੀ ਕਰੋ ਲਾ ਲਿਆ ਕਰੋ। ਸੈਨੀਟਾਈਜ਼ਰ ਵਾਲੀ ਹੈਬਿਟ ਹਜੇ ਨਾ ਛੱਡੋ, ਸੈਨੀਟਾਈਜ਼ ਪ੍ਰੋਪਰ ਕਰੋ। ਅਤੇ ਘਰ ਦੇ ਵਿੱਚ ਵੀ ਜਿਵੇਂ ਪਹਿਲਾਂ ਕਹਿੰਦੇ ਸੀ ਕੱਪੜਿਆਂ 'ਚ ਵੀ ਰਹਿੰਦਾ, ਅਤੇ ਜੇ ਤੁਸੀਂ ਇੱਦਾਂ ਕੋਈ ਪਬਲਿਕ ਪਲੇਸ 'ਤੇ ਘੁੰਮ ਫਿਰ ਕੇ ਆਏ ਹੋ ਅਤੇ ਕੱਪੜੇ ਵੀ ਆਪਣੇ ਫਿਰ ਹਜੇ ਤੁਸੀਂ ਪ੍ਰੋਪਰ ਉਹਨਾਂ ਨੂੰ ਧੋਵੋ ਨਾਲ ਦੇ ਨਾਲ ਹੀ। ਜਿਵੇਂ ਪਹਿਲਾਂ ਆਪਾਂ ਕਰਦੇ ਸੀ, ਹੱਥ ਜਿਵੇਂ ਮੈਸੇਜ ਬੜਾ ਚੱਲਿਆ ਕਿ ਲਗਾਤਾਰ ਅੱਧਾ ਮਿੰਟ ਲਾ ਕੇ ਚੰਗੀ ਤਰ੍ਹਾਂ ਜਿਹੜੇ ਆ ਹੱਥ ਧੋਵੋ, ਤਾਂ ਕਿ ਤੁਸੀਂ ਇਸ ਤੋਂ ਜਿਹੜੀ ਹੁਣ ਵੀ ਕੇਸਿਸ ਆ ਰਹੇ ਤੁਸੀਂ ਇਹਦੇ ਤੋਂ ਬਚ ਸਕੋ। ਅਗਲੀ ਅਪਡੇਟ ਇਹ ਹੈ ਕਿ ਕਾਰਤਿਕ ਵਾਸੂਦੇਵ ਜਿਹੜਾ ਨੌਜਵਾਨ ਜਿਹਦੀ ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ,
ਜਿਸ ਦਾ ਮਰਡਰ ਕਰਦਾ ਸ਼ੇਰਬਰੂਕ ਸ਼ੇਰਬੋਰਨ ਸਬਵੇ ਦੇ ਬਾਹਰ ਟੋਰਾਂਟੋ ਸਨਕਾ ਕਾਲਜ ਦਾ ਸਟੂਡੈਂਟ ਸੀ, ਕੰਮ 'ਤੇ ਜਾ ਰਿਹਾ ਸੀ, ਆਪਣੇ ਮੈਟਰੋ ਦੇ ਵਿੱਚੋਂ ਨਿਕਲਿਆ ਅਤੇ ਇੱਕ ਬੰਦੇ ਨੇ ਉਹਨੂੰ ਸ਼ੂਟ ਕਰਤਾ। ਕੱਲ੍ਹ ਆਪਾਂ ਉਹਦੀ ਫੋਟੋ ਵੀ ਲਾਈ ਸੀ। ਉਹਨੂੰ ਅਰੈਸਟ ਕਰ ਲਿਆ। ਅੱਜ ਉਹਦੀ ਬਰੀਫ ਹੀਅਰਿੰਗ ਹੋਈ ਆ, ਥੋੜ੍ਹੀ ਜਿਹੀ ਹੀਅਰਿੰਗ ਜਿਹਨੂੰ ਆਪਾਂ ਕਹਿੰਦੇ ਹਾਂ ਬਰੀਫ, ਉਹਦੀ ਬਰੀਫਿੰਗ ਹੋ ਗਈ ਆ। ਕੇਸ ਹਿਸਟਰੀ, ਕੇਸ ਪੁੱਟ ਅਪ ਹੋ ਗਿਆ ਕੋਰਟ ਦੇ ਵਿੱਚ, ਅਤੇ ਜ਼ਿਆਦਾ ਲੰਬੀ ਅੱਜ ਜਿਹੜੀ ਆ ਪੇਸ਼ੀ ਨਹੀਂ ਹੋਈ। ਕੱਲ੍ਹ ਦੀ ਡੇਟ ਮਿਲੀ ਆ, ਕੱਲ੍ਹ ਨੂੰ ਦੁਬਾਰਾ ਕੰਟੀਨਿਊ ਹੋਣੀ ਆ। ਜਿਹੜਾ ਬੰਦਾ ਅਰੈਸਟ ਹੋਇਆ ਉਹਦੀ ਜਿਹੜੀ ਪੇਸ਼ੀ ਆ, ਔਰ ਉਹਨੇ ਪਹਿਲਾਂ ਵੀ ਇੱਕ ਬੰਦਾ ਹੋਰ ਮਾਰਿਆ ਹੋਇਆ। ਰੈਂਡਮ ਕਿਲਿੰਗ ਦੀ ਗੱਲ ਕਰ ਰਹੇ ਹਾਂ, ਕੋਈ ਕਿਸੇ ਨਾਲ ਲੈਣ ਦੇਣ ਨਹੀਂ ਸੀਗਾ। ਸੋ ਅੱਜ ਲੋਟਸ ਜਿਹੜਾ ਫਿਨਰਲ ਹੋਮ ਹੈ ਉੱਥੇ ਮੈਮੋਰੀਅਲ ਸਰਵਿਸ ਪ੍ਰੋਵਾਈਡ ਜਿਹੜੀ ਕੀਤੀ ਜਾ ਰਹੀ ਹੈ। ਔਰ ਇੱਕ ਮੈਨੂੰ ਲੱਗਦਾ, ਜਿੰਨਾ ਕੁ ਮੇਰੇ ਸਮਝ ਆਇਆ, ਸਾਡੇ ਤੋਂ ਜ਼ਿਆਦਾ ਨਹੀਂ ਹੋਇਆ, ਪਰ ਜਿੰਨਾ ਕੁ ਮੈਨੂੰ ਸਮਝ ਆਉਂਦਾ ਕਿ ਮੀਡੀਆ ਔਰ ਗੌਰਮੈਂਟ ਇਸ ਚੀਜ਼ ਨੂੰ ਸੀਰੀਅਸਲੀ ਲੈ ਰਹੀ ਹੈ। ਪੁਲਿਸ ਨੇ ਵੀ ਸੀਰੀਅਸਲੀ ਲਿਆ, ਅਰੈਸਟ ਕੀਤਾ, ਜਲਦੀ ਅਰੈਸਟ ਕੀਤਾ। ਔਰ ਹੁਣ ਉਸ ਬੱਚੇ ਦੀ, ਉਸ ਨੌਜਵਾਨ ਵੀਰ ਸਾਡੇ ਦੀ ਬੋਡੀ ਭੇਜਣ ਦੇ ਲਈ ਵੀ ਮੈਨੂੰ ਲੱਗਦਾ ਜਿਹੜੀ ਆ ਲੋਟਸ ਫਿਨਰਲ ਹੋਮ ਵਾਲੇ ਆ ਇਹ ਮਦਦ ਵੀ ਕਰ ਰਹੇ ਆ, ਕਿਉਂਕਿ ਮੈਂ ਹਜੇ ਤੱਕ ਉਹ ਫੰਡ ਵੀ ਨਹੀਂ ਦੇਖਿਆ। ਔਰ ਇਹ ਗੌਰਮੈਂਟ ਤੱਕ ਮੈਟਰ ਪੁੱਟ ਅਪ ਹੋ ਗਿਆ, ਹੋਇਆ ਤਾਂ ਮਾੜਾ ਹੀ ਹੈ, ਪਰ ਜਿਹੜੀ ਗੱਲ ਅਸੀਂ ਚਾਹੁੰਦੇ ਸੀ ਹਮੇਸ਼ਾ ਵੀ, ਜੇ ਕੋਈ ਸਾਡੇ ਇੰਟਰਨੈਸ਼ਨਲ ਸਟੂਡੈਂਟ ਦੀ ਇੱਥੇ ਮੌਤ ਹੁੰਦੀ ਆ ਕੋਈ ਐਕਸੀਡੈਂਟ ਦੇ ਵਿੱਚ, ਜਾਂ ਇੱਦਾਂ ਜਿਵੇਂ ਮਾਰ ਦਿੱਤਾ, ਮਰਡਰ ਕਰ ਦਿੱਤਾ ਗਿਆ, ਇੱਦਾਂ ਦੀ ਕੋਈ ਘਟਨਾ ਵਾਪਰਦੀ ਹੈ ਜਾਂ ਦੁਰਘਟਨਾ ਵਾਪਰਦੀ ਹੈ, ਤਾਂ ਗੌਰਮੈਂਟ ਥੋੜ੍ਹੀ ਜਿਹੀ ਮਦਦ ਕਰਿਆ ਕਰੇ ਕਿ ਗੋ ਫੰਡ ਮੀ 'ਤੇ ਇਕੱਲੇ ਨਾ ਡਿਪੈਂਡ ਰਹਿ ਜਾ ਕਰੀਏ ਅਸੀਂ। ਅਤੇ ਮੈਨੂੰ ਲੱਗਦਾ ਇਹਦੇ ਵਿੱਚ ਗੌਰਮੈਂਟ ਹੈਲਪ ਕਰੂਗੀ ਮੈਮੋਰੀਅਲ ਸਰਵਿਸ ਦੀ ਜਿਹੜੀ ਜ਼ਿਕਰ ਹੋਇਆ, ਤਾਂ ਕਿ ਪਰਿਵਾਰ ਤੱਕ ਜੋ ਬੋਡੀ ਹੈ ਉਹ ਜਲਦੀ ਤੋਂ ਜਲਦੀ ਪਹੁੰਚ ਜਾਵੇ ਅਤੇ ਪਰਿਵਾਰ ਸੰਸਕਾਰ ਜਿਹੜਾ ਹੈਗਾ ਆਪਣੇ ਉਸ ਨੌਜਵਾਨ ਦਾ, ਬੱਚੇ ਦਾ ਕਰ ਸਕਣ। ਸੋ ਪੁਲਿਸ ਨੂੰ ਚਲੋ ਫਿਰ ਵੀ ਆਪਾਂ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਜਿਹੜਾ ਜਲਦੀ ਬੰਦਾ ਅਰੈਸਟ ਕਰ ਲਿਆ, ਨਹੀਂ ਤਾਂ ਬਹੁਤ ਸਾਰੇ ਕੇਸਿਸ ਵਿੱਚ ਆਪਾਂ ਦੇਖਦੇ ਹਾਂ ਭੁੱਲ ਭੱਲੀ ਜਾਂਦੇ ਹਾਂ ਵੀ, ਕਿਉਂਕਿ ਸੋਸ਼ਲ ਮੀਡੀਆ ਇੱਦਾਂ ਦਾ, ਲਾਈਫ ਇੰਨੀ ਬਿਜ਼ੀ ਆ, ਬੰਦਾ ਜਦੋਂ ਇੱਕ ਵਾਰੀ ਕੋਈ ਕੰਮ ਕਾਰ 'ਚ ਪੈ ਜਾਂਦਾ ਫਿਰ ਚੀਜ਼ਾਂ, ਪਿਛਲੀਆਂ ਚੀਜ਼ਾਂ ਪਿੱਛੇ ਬੈਕਲੌਗ ਪਾਈਲ ਅਪ ਹੁੰਦੀਆਂ ਜਾਂਦੀਆਂ ਅਤੇ ਫਿਰ ਨਵੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਆ ਜਾਂਦੀਆਂ। ਸੋ ਇਹ ਜ਼ਰੂਰ ਹੈ ਜੀ। ਸੋ ਇਹ ਇੱਕ ਥੋੜ੍ਹੀ ਜਿਹੀ ਚੰਗੀ ਖਬਰ ਹੈ, ਹਾਲਾਂਕਿ ਪਰਿਵਾਰ ਲਈ ਤਾਂ ਸਾਰੀ ਜ਼ਿੰਦਗੀ ਦਾ ਘੱਟ ਹੈ। 21 ਸਾਲ ਤੱਕ ਆਪਣਾ ਬੱਚਾ ਪਾਲਣਾ ਪੜ੍ਹਾਉਣਾ, ਐਡਾ ਕਰਕੇ ਇੱਥੇ ਭੇਜਿਆ, ਅਤੇ ਐਡੀ ਵੱਡੀ ਘਟਨਾ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਹੁਣ ਉਹਨਾਂ ਨੇ। ਸੋ ਉਹ ਹੋਈ ਹੈ, ਔਰ ਪਰਿਵਾਰ ਦੇ ਲਈ ਮੈਨੂੰ ਲੱਗਦਾ ਡੀਲ ਕਰਨਾ ਬਹੁਤ ਔਖਾ ਹੈ, ਪਰ ਫਿਰ ਵੀ ਇੱਥੇ ਦੀ ਗੌਰਮੈਂਟ ਹੁਣ ਜੋ ਲਾਸਟ ਆਪਸ਼ਨ ਕੀ ਹੈ ਇਹਦੇ, ਹੁਣ ਕੋਈ ਇਹਦੇ ਅੱਗੇ ਜ਼ੋਰ ਤਾਂ ਆਪਣਾ ਹੈ ਨਹੀਂ ਗਾ। ਸੋ ਬੋਡੀ ਹੈ ਜਿਹੜੀ ਪਰਿਵਾਰ ਤੱਕ ਭੇਜਣੀ ਆ, ਸੋ ਉਹ ਜਿਹੜਾ ਹੈਗਾ ਜਿਹੜੀ ਫਿਨਰਲ ਹੋਮ ਵਾਲੇ ਆ ਗੌਰਮੈਂਟ ਨਾਲ ਮਿਲ ਕੇ ਉਹਦੇ ਉੱਪਰ ਕਾਰਵਾਈ ਜਿਹੜੀ ਕਰ ਰਹੇ ਆ। ਇੱਕ ਹੋਰ ਵੀਡੀਓ ਹੈ ਕੱਲ੍ਹ ਦਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਕਾਰ ਹਾਈਜੈਕਿੰਗ ਦਾ, ਅਤੇ ਉਹ ਵੀ ਵੀਡੀਓ ਦੇ ਉੱਪਰ ਪੁਲਿਸ ਬੜਾ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਉਹ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇੱਕ ਵੀਡੀਓ ਆ ਉਹਦੇ ਵਿੱਚ ਕਾਰ ਡਰਾਈਵੇ 'ਤੇ ਲੱਗੀ ਹੋਈ ਆ, ਕਾਰ ਸਟਾਰਟ ਹੈ, ਇੱਕ ਫਾਦਰ ਆਪਣੇ ਬੱਚੇ ਨੂੰ ਕਾਰ ਦੇ ਵਿੱਚ ਬਿਠਾਉਂਦਾ, ਛੋਟਾ ਬੱਚਾ ਹੁਣ ਲੱਗਦਾ 2-2.5 ਸਾਲ ਦਾ, ਉਹਨੂੰ ਬਿਠਾ ਕੇ ਅੰਦਰ ਜਾ ਕੇ ਦੂਜੇ ਬੱਚੇ ਨੂੰ ਲੈਣ ਜਾਂਦਾ, ਅਤੇ ਇੰਨੇ ਨੂੰ ਮਗਰੋਂ 2 ਬੰਦੇ ਆਉਂਦੇ ਆ ਗੱਡੀ ਲੈ ਕੇ, ਗੱਡੀ ਖੜ੍ਹਾ ਕੇ ਅਤੇ ਗੱਡੀ ਭਜਾਉਣ ਦੀ ਕੋਸ਼ਿਸ਼ ਕਰਦੇ ਆ। ਡਰਾਈਵਰ ਸੀਟ 'ਤੇ ਚੋਰ ਬਹਿ ਜਾਂਦਾ, ਅਤੇ ਜਿਹੜਾ ਬਾਪ ਹੈ ਆਪਣੇ ਦੂਜੇ ਬੱਚੇ ਨੂੰ ਲੈ ਕੇ ਉੱਥੇ ਤੱਕ ਪਹੁੰਚ ਜਾਂਦਾ, ਅਤੇ ਉਹ ਤਾਕੀ ਖੋਲ੍ਹ ਕੇ ਅੰਦਰ ਵੜ ਜਾਂਦਾ, ਅਤੇ ਚੋਰ ਜਾਨੂੰ ਗੱਡੀ ਬੈਕ ਕਰਦਾ, ਫਿਰ ਉਹ ਦੇਖਦਾ ਵੀ ਬੱਚੇ ਆ ਸ਼ਾਇਦ, ਅਤੇ ਉਹ ਉਤਰ ਕੇ ਭੱਜ ਜਾਂਦਾ। ਅਤੇ ਉਹ ਕਾਰ ਹਾਈਜੈਕਿੰਗ ਦਾ ਵੀ ਮਸਲਾ ਜਿਹੜਾ ਬਹੁਤ ਵੱਡਾ ਹੋ ਗਿਆ, ਹੁਣ ਸਾਰੇ ਨੈਸ਼ਨਲ ਮੀਡੀਆ ਦੇ ਵਿੱਚ ਆ ਗਿਆ। ਪੁਲਿਸ ਉਹਦੇ ਉੱਪਰ ਵੀ ਜਿਹੜੀ ਹੈ ਕਾਰਵਾਈ ਕਰ ਰਹੀ ਹੈ, ਔਰ ਪੁਲਿਸ ਹੈਲਪ ਵੀ ਮੰਗ ਰਹੀ ਆ। ਵੀਡੀਓ ਸੋਸ਼ਲ ਮੀਡੀਆ 'ਤੇ ਆਪਾਂ ਸਾਰਿਆਂ ਨੇ ਦੇਖਿਆ, ਸੋ ਵੀਡੀਓ ਪਿਆ ਹੋਇਆ, ਅਤੇ ਤੁਹਾਨੂੰ ਵੀ ਕੋਈ ਇਹਦੇ ਬਾਰੇ ਕੋਈ ਪਤਾ ਲੱਗਦੀ ਹੈ ਗੱਲ ਤਾਂ ਜ਼ਰੂਰ ਪੁਲਿਸ ਦੀ ਤੁਸੀਂ ਹੈਲਪ ਕਰੋ। ਇੱਕ ਉਹ ਨੋਵਾ ਸਕੋਸ਼ੀਆ ਵਾਲੀ ਰਹਿ ਗਈ, ਮਾਸਕ ਜਿਹੜੇ ਆ ਉਹ ਮੈਂਡੇਟਰੀ ਰਹਿ ਗਏ ਆ ਹਜੇ ਨੋਵਾ ਸਕੋਸ਼ੀਆ ਔਰ ਕਿਊਬੈਕ ਔਰ ਹੋਰ ਵੀ 1-2 ਪ੍ਰੋਵਿੰਸ ਨੇ, ਮਾਸਕ ਜਿਹੜੇ ਆ ਹਜੇ ਉੱਥੇ ਹਟੇ ਨਹੀਂ। ਔਰ ਹੋ ਸਕਦਾ ਕੱਲ੍ਹ ਜਿਵੇਂ ਆਪਾਂ ਗੱਲ ਕੀਤੀ ਸੀ ਕਿ ਟੋਰਾਂਟੋ ਦੇ ਵਿੱਚ, ਅੰਟਾਰੀਓ ਦੇ ਵਿੱਚ ਜਿਵੇਂ ਮਾਸਕ ਹਟਾ ਦਿੱਤੇ ਆ, ਸ਼ਾਇਦ ਜਿਵੇਂ ਕਿ ਡਾਕਟਰ ਐਡਵਾਈਜ਼ ਕਰ ਰਹੇ ਆ ਵਾਰ-ਵਾਰ, ਹੋ ਸਕਦਾ ਸ਼ਾਇਦ ਮਾਸਕ ਸਾਨੂੰ ਦੁਬਾਰਾ ਮੈਂਡੇਟਰੀ ਲਾਉਣੇ ਪੈ ਜਾਣ। ਹੁਣ ਤਾਂ ਆਪਾਂ ਨੂੰ ਤਾਂ ਹਟਾ ਦਿੱਤੇ ਆ, ਪਬਲਿਕ ਟਰਾਂਜ਼ਿਟ ਅਤੇ ਹਾਈ ਰਿਸਕ ਏਰੀਆ ਦੇ ਵਿੱਚ ਸਿਰਫ ਰਹਿ ਗਏ ਆ, ਪਰ ਮੈਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਕੇਸ ਵਧਣ ਲੱਗ ਗਏ ਆ, ਮਾਸਕ ਮੈਨੂੰ ਲੱਗਦਾ ਇੱਕ ਵਾਰੀ ਫਿਰ ਸਾਨੂੰ ਗੌਰਮੈਂਟ ਮੈਂਡੇਟਰੀ ਕਰੂਗੀ। ਪਰ ਹੁਣ ਮਜਬੂਰੀ ਹੈ ਸਰਕਾਰ ਦੀ ਨਾ, ਅਸਲ ਦੇ ਵਿੱਚ ਹੁਣ ਮਜਬੂਰੀ ਹੈ ਬਹੁਤ ਵੱਡੀ ਹੈ। ਕੀ ਮਜਬੂਰੀ ਕੀ ਹੈ? ਵੋਟਾਂ ਨੇ। ਜੂਨ 2 ਨੂੰ
ਪ੍ਰੋਵਿੰਸ ਦੀਆਂ ਆਪਣੀਆਂ ਅੰਟਾਰੀਓ ਦੀਆਂ ਵੋਟਾਂ ਪੈਣੀਆਂ MPPs ਦੀਆਂ ਨਾ, ਮੈਂਬਰ ਫॉर ਪ੍ਰੋਵਿੰਸ਼ੀਅਲ ਪਾਰਲੀਮੈਂਟ। ਇੱਕ MP ਹੁੰਦਾ ਮੈਂਬਰ ਪਾਰਲੀਮੈਂਟ, ਇੱਕ ਹੁੰਦਾ ਮੈਂਬਰ ਫॉर ਪ੍ਰੋਵਿੰਸ਼ੀਅਲ ਪਾਰਲੀਮੈਂਟ। MPP ਪ੍ਰੋਵਿੰਸ ਦਾ ਹੁੰਦਾ, MP ਫੈਡਰਲ ਦਾ ਹੁੰਦਾ। MP ਜਾ ਕੇ ਓਟਵਾ ਬੈਠਦਾ, MPP ਕੁਈਨਸ ਪਾਰਕ ਬੈਠਦਾ, ਅਤੇ ਉਹਦੇ ਦੋਨੇ ਵੱਡੇ ਆ, ਵੋਟਾਂ ਦੋਨਾਂ 'ਚ ਹੀ ਪੈਂਦੀਆਂ, ਅਤੇ ਦੋਨਾਂ 'ਚ ਹੀ ਆਪਣੇ ਬੰਦੇ ਵੀ ਖੜ੍ਹੇ ਹੁੰਦੇ ਆ, ਪੰਜਾਬੀ ਵੀ ਹੁੰਦੇ ਆ, ਗੈਰ ਪੰਜਾਬੀ ਵੀ ਹੁੰਦੇ ਆ। ਹੁਣ ਅੰਟਾਰੀਓ ਦੇ ਵਿੱਚ ਆਪਾਂ ਨੂੰ ਪਤਾ ਹੈ ਡਗਫੋਰਡ ਦੀ ਸਰਕਾਰ ਹੈ, ਕੰਜ਼ਰਵੇਟਿਵ ਦੀ ਸਰਕਾਰ, ਔਰ ਹੁਣ ਵੀ ਕੰਜ਼ਰਵੇਟਿਵ ਦੀ ਸਰਕਾਰ, ਜਿਵੇਂ ਕਿ ਹੁਣ ਤੱਕ ਲਾਸਟ ਸਰਵੇ ਓਪੀਨੀਅਨ ਪੋਲ ਜਿਹੜੇ ਆਏ ਆ, ਅਤੇ ਉਹਦੇ ਵਿੱਚ ਵੀ ਹੁਣ ਤੱਕ ਇਹੀ ਲੱਗ ਰਿਹਾ ਕਿ ਡਗਫੋਰਡ ਦੁਬਾਰਾ ਰਿਪੀਟ ਕਰ ਸਕਦੀ ਹੈ ਅੰਟਾਰੀਓ ਦੇ ਵਿੱਚ। ਅਤੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਡਗਫੋਰਡ ਵੀ ਕਸਰ ਕੋਈ ਨਹੀਂ ਛੱਡ ਰਹੇ। ਪਿਛਲਾ ਸਾਲ ਜਿਹੜਾ 2021 ਦੇ ਐਂਡ ਦੇ ਵਿੱਚ ਹੀ ਔਰ 22 ਦੀ ਸ਼ੁਰੂਆਤ ਤੱਕ ਹੀ ਡਗਫੋਰਡ ਉਹਨਾਂ ਨੇ ਐਲਾਨ ਕਰਨੇ ਸ਼ੁਰੂ ਕਰਤੇ, ਹਾਈਵੇਜ਼ ਤੋਂ ਟੋਲ ਚੱਕਤਾ, ਨਵੇਂ ਹਾਈਵੇ ਦਾ ਉਦਘਾਟਨ ਕਰਤਾ, ਕਾਰ ਸਟੀਕਰ ਪਲੇਟ ਦਾ ਜਿਹੜਾ ਸਾਡੇ ਪੈਸੇ ਸੀ ਉਹ ਬੰਦ ਕਰਕੇ ਰੀਨਿਊਅਲ ਪਿਛਲੇ 2 ਸਾਲ ਦੇ ਮੋੜਨੇ ਸ਼ੁਰੂ ਕਰਤੇ, ਹੋਰ ਬਹੁਤ ਸਾਰੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰਤੀਆਂ, ਜਿਨ੍ਹਾਂ ਵਿੱਚੋਂ ਇੱਕ ਚੀਜ਼ ਉਹਨਾਂ ਨੇ ਹੋਰ ਕੀਤੀ ਅੱਜ, ਜਿਹਦੇ ਵਿੱਚ ਹੁਣ ਉਹ ਸਬਵੇ ਐਕਸਪੈਂਸ਼ਨ, ਜਿਹਨੂੰ ਆਪਾਂ ਮੈਟਰੋ ਕਹਿੰਦੇ ਆ, ਉਹਨੂੰ ਵੀ ਜਿਹੜੀ ਉਹਦੀ ਐਕਸਟੈਂਸ਼ਨ ਦਾ ਕੰਮ ਵੀ ਨੀਂਹ ਪੱਥਰ ਰੱਖਤਾ। ਹੁਣ ਇੱਕ ਚੀਜ਼ ਤੁਸੀਂ ਦੇਖੋ ਕਿੰਨੀ ਕਾਮਨ ਹੈ ਇਹ ਪੋਲੀਟਿਕਸ 'ਚ ਬਹੁਤ ਜ਼ਿਆਦਾ ਕਾਮਨ ਹੈ। ਇਹ ਇੰਡੀਆ ਨਾਲ ਤਾਂ ਚਲੋ ਵੈਸੇ ਇੱਥੇ ਦੀ ਪੋਲੀਟਿਕਸ ਦਾ ਕੋਈ ਕੰਪੈਰੀਜ਼ਨ ਨਹੀਂ ਗਾ, ਪਰ ਫਿਰ ਵੀ ਜੇ ਆਪਾਂ ਸਿਆਸਤਦਾਨਾਂ ਦੇ ਕੰਮ ਕਰਨ ਦੇ ਤਰੀਕੇ ਦੀ ਗੱਲ ਕਰੀਏ ਤਾਂ ਉਹ ਕਾਮਨ ਹੀ ਹੈ। ਜਿਵੇਂ ਇੰਡੀਆ, ਆਪਾਂ ਪੰਜਾਬ ਤੋਂ ਆਏ ਹਾਂ, ਪੰਜਾਬ 'ਚ ਆਪਾਂ ਦੇਖਿਆ ਸਰਕਾਰ 5 ਸਾਲ ਲਈ ਬਣਦੀ ਆ, ਪਹਿਲੇ 4-4.25 ਸਾਲ ਸਰਕਾਰ ਹੌਲੀ ਹੌਲੀ ਮੱਠਾ ਜਿਹਾ ਕੰਮ ਕਰਦੀ ਆ, ਜਦੋਂ ਰਹਿ ਜਾਂਦਾ ਐਂਡਲਾ ਸਾਲ ਆ ਜਾਂਦਾ, ਐਂਡਲੇ ਸਾਲ 7-8 ਮਹੀਨਿਆਂ ਦੇ ਵਿੱਚ ਸੜਕਾਂ ਵੀ ਸਾਰੀਆਂ ਬਣਾਤੀਆਂ, ਪੁਲ ਵੀ ਰਿਪੇਅਰ ਕਰਤੇ, ਸਰਕਾਰੀ ਨੌਕਰੀ ਵਾਲਿਆਂ ਨੂੰ ਪੱਕੇ ਕਰਨ ਦੇ ਆਰਡਰ ਕਰਤੇ, ਪੁਲਿਸ ਵਾਲਿਆਂ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਕਰਤੀਆਂ, ਠੀਕ ਹੈ, ਜਿਹੜੇ ਆਪਣਾ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਸਕਾਲਰਸ਼ਿਪਸ ਵੰਡਣੀਆਂ ਸ਼ੁਰੂ ਕਰਤੀਆਂ। ਜਿੰਨੇ ਦੁਨੀਆ ਜਹਾਨ ਦੇ ਕੰਮ ਹੈ ਉਹ ਐਂਡਲੇ 6 ਮਹੀਨਿਆਂ 'ਚ ਕਰ ਦਿੰਦੇ ਆ, ਅਤੇ ਲੋਕਾਂ ਦਾ ਮਾਈਂਡ ਜਿਹੜਾ ਹੈਗਾ, ਖਾਸ ਕਰਕੇ ਪੰਜਾਬ ਵਾਲਿਆਂ ਦਾ, ਇਮੋਸ਼ਨਲ ਬੰਦੇ ਆ ਆਪਾਂ, ਉਹ ਆਪਾਂ ਪਿਛਲਾ 4 ਸਾਲ ਦਾ ਭੁੱਲ ਜਾਂਦੇ ਆ, ਐਂਡਲੇ 6 ਮਹੀਨੇ ਸਾਨੂੰ ਯਾਦ ਰਹਿ ਜਾਂਦੇ ਆ। ਉਹਦੇ 'ਚ ਆਟਾ ਦਾਲ ਹੋਵੇ, ਨਵੀਆਂ ਸਕੀਮਾਂ ਹੋਣ, ਪੈਨਸ਼ਨ ਹੋਵੇ, ਬਜ਼ੁਰਗਾਂ ਲਈ ਹੋਰ ਸਹੂਲਤਾਂ ਹੋਣ, ਉਹ ਐਂਡਲੇ 7-8 ਮਹੀਨੇ ਵਿੱਚ ਇੰਨੀ ਕੁ ਜ਼ਿਆਦਾ ਹਾਈਪ ਬਣਾ ਦਿੰਦੇ ਆ ਕਿ ਲੋਕ ਪਿਛਲੇ 4-4.25 ਸਾਲ ਦਾ ਭੁੱਲ ਜਾਂਦੇ ਆ। ਉਹੀ ਗੇਮ ਇੱਥੇ ਹੈ। ਇਹ ਮੈਂ ਵੀ ਹੁਣ ਜੇ ਰਿਅਲਾਈਜ਼ ਕੀਤੀ ਹੈ, ਪਹਿਲਾਂ ਤਾਂ ਮੈਨੂੰ ਵੀ ਨਹੀਂ ਸਮਝ ਆਉਂਦੀ, ਕਿਉਂਕਿ ਪਹਿਲਾਂ ਜਦੋਂ ਆਪਣਾ ਫੀਲਡ ਵੀ ਹੋਰ ਸੀ, ਆਪਣੀ ਫੀਲਡ 'ਚ 1 ਸਾਲ ਹੋ ਗਿਆ ਹੁਣ, 1.25 ਸਾਲ ਐਂਟਰ ਕੀਤਿਆਂ ਨੂੰ। ਹੁਣ ਜਦੋਂ ਸਟੱਡੀ ਕਰਦੇ ਹਾਂ, ਇੱਦਾਂ ਦੀਆਂ ਖਬਰਾਂ ਦੇਖਦੇ ਹਾਂ, ਤਾਂ ਫਿਰ ਅੰਦਾਜ਼ਾ ਹੁੰਦਾ ਪੇ ਰੇਟ ਵਧਾਤੀ, ਜਿਵੇਂ ਕਿ ਹੁਣ ਪਹਿਲਾਂ ਇਹਨਾਂ ਨੇ 14-25 ਤੋਂ 14.5 ਕਰਤੀ, ਹੁਣ 15-25 ਮੇਰਾ ਖਿਆਲ ਕਹਿੰਦੇ 15.5 ਮੇਰਾ ਖਿਆਲ ਹੋ ਗਈ ਆਪਣੀ ਪੇ ਰੇਟ ਮਿਨੀਮਮ, ਇਹ ਹੁਣ ਵਧਾਤੀ। ਉੱਦਾਂ ਹੀ ਜਿਵੇਂ NDP ਵਾਲੇ ਵੀ ਕਹਿੰਦੇ ਕਿ ਅਸੀਂ 16 ਕਰ ਦਿਆਂਗੇ, ਹਰ ਸਾਲ $1 ਵਧਾਵਾਂਗੇ, ਅਤੇ 26 ਤੱਕ ਤੁਹਾਡੀ ਅਸੀਂ $22 ਤੱਕ ਲੈ ਜਾਵਾਂਗੇ, ਹਰ ਸਾਲ ਇੱਕ ਵਧਾ ਦਾਂਗੇ, $20 ਤੱਕ, ਸੌਰੀ। ਅਤੇ ਮਤਲਬ ਇਹ ਲਈ ਜਿਹੜੇ ਫਰਮਾਨ ਹੈ, ਇਹ ਜਿਹੜੇ ਆਰਡਰ ਹੈ, ਇਹ ਜਿਹੜੀਆਂ ਉਦਘਾਟਨ ਰੱਖਦੇ ਆ, ਨੀਂਹ ਪੱਤਰ ਰੱਖਦੇ ਆ, ਇਹ ਇੱਦਾਂ ਟੋਲ ਟੈਕਸ ਮਾਫ ਕਰਤਾ, ਸਹੂਲਤ ਜਿਹੜੇ ਆ ਪੈਸੇ ਮਾਫ ਕਰਤੇ, ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਇਹ ਐਂਡਲੇ 6 ਮਹੀਨਿਆਂ 'ਚ ਕਿਉਂ ਯਾਦ ਆਉਂਦੀਆਂ ਪੋਲੀਟੀਸ਼ੀਅਨਾਂ ਨੂੰ, ਚਾਹੇ ਇੰਡੀਆ ਹੋਵੇ, ਚਾਹੇ ਮੈਨੂੰ ਲੱਗਦਾ ਪਾਕਿਸਤਾਨ ਹੋਵੇ, ਅਤੇ ਚਾਹੇ ਕੈਨੇਡਾ। ਸੋ ਉਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਕਾਮਨ ਨੇ। ਇਹ ਚੀਜ਼ਾਂ ਦੇਖ ਕੇ ਮਤਲਬ ਉਹ ਚੀਜ਼ ਦਿਮਾਗ 'ਚ ਖਾਸਾ ਜਿਹਾ ਵੀ ਆਉਂਦਾ, ਮੱਠੀ ਜੀ ਮੇਰੇ ਚਿਹਰੇ 'ਤੇ ਸਮਾਈਲ ਆਉਂਦੀ ਵੀ ਯਾਰ ਹਾਂ ਇਹ ਸੇਮ ਜਿਹਾ ਹੀ ਆ ਕੰਮ। ਪੋਲੀਟਿਕਸ ਜਿਹੜੇ ਸਿਆਸਤਦਾਨ ਨੇ ਇਹਨਾਂ ਦੀ ਚਮੜੀ ਸੇਮ ਹੀ ਹੈ, ਇਹਨਾਂ ਦਾ ਮਾਈਂਡ ਜਿਹੜਾ ਥੋਟ ਪ੍ਰੋਸੈਸ ਹੈ ਆਲਮੋਸਟ ਸੇਮ ਜਿਹਾ ਹੀ ਹੈ। ਪੋਲੀਟੀਸ਼ੀਅਨ ਜਿਹੜੇ ਮਰਜ਼ੀ ਕੰਟਰੀ ਦਾ ਹੋਵੇ, ਜਿਹੜੇ ਮਰਜ਼ੀ ਸਟੇਟ ਦਾ ਹੋਵੇ। ਔਰ ਮੈਨੂੰ ਤਾਂ ਚਲੋ ਬਜ਼ੁਰਗਾਂ ਦੇ ਇੰਟਰਵਿਊ ਕਰਨ ਦਾ ਮੌਕਾ ਮਿਲਿਆ, ਅਤੇ ਉਹਨਾਂ ਨੇ ਵੀ ਬਹੁਤ ਸਾਰੇ ਬਜ਼ੁਰਗਾਂ ਨੇ, ਜਾਂ ਈਵਨ ਜਿਹੜੇ ਟੈਕਸੀ ਚਲਾਉਂਦੇ ਆ ਏਅਰਪੋਰਟ 'ਤੇ, ਪੰਜਾਬੀ ਨੇ ਆਪਣੇ ਜਿਹੜੇ, ਜਾਂ ਹੋਰ ਵੀ ਮੈਂ ਕਈ ਫੀਲਡਸ ਗਿਆ, ਪੋਲੀਟੀਸ਼ੀਅਨਸ ਦੇ ਵੀ ਇੰਟਰਵਿਊ ਕੀਤੇ ਆ, ਹੁਣ ਫਿਰ ਕਰਾਂਗੇ। ਅਤੇ ਉਹਨਾਂ ਨੇ ਵੀ ਇਹ ਗੱਲਾਂ ਬਹੁਤ ਵਾਰੀ ਕਹੀਆਂ ਕਿ ਇਹ ਗੱਲਾਂ ਹੀ ਕਰਨ ਜੋਗੇ ਆ, ਇੱਥੇ ਦੇ ਪੋਲੀਟੀਸ਼ੀਅਨਸ ਚਾਹੇ ਆਪਣੇ ਪੰਜਾਬੀ ਹੈ ਚਾਹੇ ਗੈਰ ਪੰਜਾਬੀ, ਇਹਨਾਂ ਦੀ ਕੋਈ ਚੱਲਦੀ ਨਹੀਂ, ਕੋਈ ਸੁਣਦਾ ਨਹੀਂ, ਬੈਂਚ ਰਖਾਉਣੇ ਪੈ ਜਾਣ ਤਾਂ ਨਹੀਂ ਇਹਨਾਂ ਦੀ ਇੰਨੀ ਸੁਣਵਾਈ ਨਹੀਂ, ਵਾਸ਼ਰੂਮ ਹੁੰਦੇ ਆ ਪੋਰਟੇਬਲ ਪਾਰਕ 'ਚ ਰਖਾਉਣੇ ਹੁਣ, ਉਹ ਇਹ ਰਖਾ ਕੇ ਇਹਨਾਂ ਤੋਂ ਰਖਾਏ ਨਹੀਂ ਜਾਂਦੇ, ਵੀ ਛੋਟੇ ਕੰਮ ਵੀ ਇਹਨਾਂ ਤੋਂ ਕਰਾ ਨਹੀਂ ਹੁੰਦੇ, ਇੰਨਾ ਬੁਰਾ ਹਾਲ ਹੈ, ਠੀਕ ਹੈ। ਅਤੇ ਇਹਨਾਂ ਨੇ ਕਹਿੰਦੇ ਕੀ ਕਰਨਾ, ਅਤੇ ਕਈ 1-2 ਵਾਰ ਤਾਂ ਬਜ਼ੁਰਗਾਂ ਨੇ, ਹੁਣ ਮੈਂ ਲੱਭੂੰਗਾ ਉਹ ਬਜ਼ੁਰਗਾਂ ਦੀ ਵੀਡੀਓ ਜੇ ਮੈਨੂੰ ਲੱਭ ਗਈ ਨਾ,
ਤੇ ਉਹ ਕਿਉਂਕਿ ਹੁਣ ਇੰਟਰਵਿਊ ਬਹੁਤ ਸਾਰੇ ਕੀਤੇ, ਥੋੜ੍ਹੀਆਂ ਬਹੁਤਾਂ ਅਸੀਂ ਸਾਂਭ ਕੇ ਰੱਖੀਆਂ, ਥੋੜ੍ਹੀਆਂ ਬਹੁਤੀਆਂ ਮੈਸਅਪ ਹੋ ਗਈਆਂ। ਉਹ ਬਜ਼ੁਰਗਾਂ ਦੀ ਪਈ ਹੈ YouTube 'ਤੇ, ਮੈਨੂੰ ਯਾਦ ਆ ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਵੀ ਮੈਂ ਅੱਗੇ ਵੀ ਬਹੁਤ ਵਾਰ ਸ਼ੋਅ 'ਚ ਕਿਹਾ, ਕਹਿੰਦੇ ਇੱਥੇ ਦੇ ਲੀਡਰਾਂ ਨੇ ਨਾ ਬਾਦਲਾਂ ਅਤੇ ਕੈਪਟਨ ਦਾ ਜੂਠਾ ਖਾ ਲਿਆ, ਇਹ ਵਰਡਿੰਗ ਸੀ ਉਹਨਾਂ ਦੀ। ਅਤੇ ਜੇ ਉਹਨਾਂ ਦਾ ਜੂਠਾ ਖਾ ਲਿਆ ਫਿਰ ਉੱਦਾਂ ਦੀਆਂ ਹਰਕਤਾਂ ਕਰ ਰਹੇ ਆ ਵੀ 6 ਮਹੀਨੇ 6 ਵੀ ਨਹੀਂ ਰਹਿ ਗਏ, ਹੁਣ ਤਾਂ 3 ਹੀ ਰਹਿ ਗਏ, ਅਪ੍ਰੈਲ ਮਈ ਜੂਨ 2 ਹੀ ਰਹਿ ਗਏ, ਅਤੇ 2 ਮਹੀਨੇ ਬਾਅਦ ਇਲੈਕਸ਼ਨ ਹੈ। ਅਤੇ ਦੇਖੋ ਹੁਣ ਲੋਕ ਡਗਫੋਰਡ ਸਾਹਿਬ ਦੇ ਇੰਨਾ ਜਿਹੜੇ ਆਹ ਹੁਣ ਬਿਆਨ ਆ ਰਹੇ ਆ, ਇੰਨਾ ਹੱਸ ਕੇ ਲੋਕਾਂ ਦੇ ਲਈ ਚੀਜ਼ਾਂ ਵੰਡੀਆਂ ਜਾ ਰਹੀਆਂ, ਐਲਾਨ ਕੀਤੇ ਜਾ ਰਹੇ ਆ, ਤੋਹਫੇ ਦਿੱਤੇ ਜਾ ਰਹੇ ਆ, ਅਤੇ ਕੀ ਹੁਣ ਪ੍ਰੋਵਿੰਸ ਦੇ ਜਿਹੜੇ ਲੋਕ ਆ ਉਹ ਡਗਫੋਰਡ ਦੀਆਂ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਦੁਬਾਰਾ ਡਗਫੋਰਡ ਨੂੰ ਵੋਟ ਪਾ ਦੇਣਗੇ? ਅਤੇ ਜੇ ਪਾ ਦੇਣਗੇ ਤਾਂ ਸਮਝ ਜਿਓ ਫਿਰ ਇੱਥੋਂ, ਮੈਂ ਨਹੀਂ ਕਹਿੰਦਾ ਲਿਬਰਲ ਨੂੰ ਪਾ ਦਿਓ, NDP ਨੂੰ ਪਾ ਦਿਓ ਜਾਂ ਕੰਜ਼ਰਵੇਟਿਵ ਨੂੰ ਪਾ ਦਿਓ, ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਮੈਨੂੰ ਕਿਸੇ ਨੇ ਨੌਕਰੀ ਦਿੱਤੀ ਹੈ, ਨਾ ਦੇਣੀ ਆ, ਨਾ ਮੈਨੂੰ ਕਿਸੇ ਨੇ ਪੱਕੇ ਕਰਾਇਆ, ਨਾ ਮੈਂ ਹੋਇਆ ਹਜੇ, ਤਾਂ ਨਾ ਮੈਨੂੰ ਕਿਸੇ ਨੇ ਕਰਾਉਣਾ। ਉਹ ਤੁਹਾਡਾ ਡਿਸੀਜਨ ਆ, ਨਾ ਮੇਰੀ ਹਜੇ ਵੋਟ ਤਾਂ ਚਲੋ ਬਹੁਤ ਦੂਰ ਦੀ ਗੱਲ ਆ, ਹਜੇ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਕਿ ਇਸ ਕਰਕੇ ਉਹ ਤੁਹਾਡਾ ਡਿਸੀਜਨ ਆ। ਪਰ ਇਹ ਚੀਜ਼ਾਂ ਨੇ ਜਿਹੜੀਆਂ ਇਹ ਜਿਹੜੇ ਗਿਫਟਸ ਨੇ, ਐਲਾਨ ਹੈ, ਤੋਹਫੇ ਹੈ, ਇਹ ਅਖੀਰਲੇ 6 ਮਹੀਨਿਆਂ 'ਚ ਹੀ ਯਾਦ ਆਉਂਦੇ ਆ। ਸੋ ਉਹ ਅੱਜ ਇੱਕ ਜਿਹੜਾ ਡਗਫੋਰਡ ਸਾਹਿਬ ਨੇ ਐਲਾਨ ਕੀਤਾ ਅਤੇ ਕਾਨਫਰੰਸ ਜੀ ਕੀਤੀ ਆ, ਅਤੇ ਇੱਕ ਤਾਂ ਇਹ ਬੜੀ ਇੰਟਰਸਟਿੰਗ ਚੀਜ਼ ਆ ਨਾ ਇੱਥੇ ਦੇ ਲੀਡਰਾਂ ਦੀ, ਜੇ ਪੁੱਲ ਦਾ ਉਦਘਾਟਨ ਕਰਨ ਜਾਂਦੇ ਆ ਅਤੇ ਜਾਂ ਕੋਈ ਜਿਵੇਂ ਕੋਈ ਬ੍ਰਿਜ ਦਾ ਉਦਘਾਟਨ ਕਰਤਾ, ਕੋਈ ਹਾਈਵੇ ਦਾ ਉਦਘਾਟਨ ਕਰਤਾ, ਇੱਕ ਤਾਂ ਨਾ ਇਹ ਪਤਾ ਨਹੀਂ ਹੁਣ ਸੇਫਟੀ ਕਰਕੇ ਪਾ ਲੈਂਦੇ ਆ ਜਾਂ ਊਂ ਅਟਰੈਕਸ਼ਨ ਬਣਨ ਲਈ ਪਾ ਲੈਂਦੇ ਆ, ਪਾ ਕੇ ਸੇਫਟੀ ਜੈਕਟ ਅਤੇ ਹੈਲਮਟ ਜਾਂ ਪਾ ਲੈਂਦੇ ਆ, ਅਤੇ ਵੀ ਐਂ ਫੋਟੋ ਵਧੀਆ ਆ ਜਾਵੇ, ਐਂ ਲੱਗੇ ਕਿ ਵੀ ਇਹ ਨਾ ਬੜੇ ਸੁਹਿਰਦ ਆ ਸਾਡੇ ਲੀਡਰ, ਵੀ ਕੰਸਟਰਕਸ਼ਨ ਸਾਈਡ 'ਤੇ ਗਏ ਆ, ਸੇਫਟੀ ਬਾਸਕਟ ਵੀ ਪਾਈ ਆ, ਸੇਫਟੀ ਵੈਸਟ ਵੀ ਪਾ ਲਈ, ਹੈਲਮਟ ਵੀ ਪਾਇਆ, ਸੇਫਟੀ ਸ਼ੂ ਵੀ ਪਾਏ ਆ, ਇਹ ਲੀਡਰ ਸਹੀ ਹੈ, ਇਹ ਬੰਦਾ ਸਹੀ ਹੈ, ਇਹਨੂੰ ਵੋਟ ਪਾ ਦਿਓ। ਅਤੇ ਸੁਣਦੇ ਹਾਂ ਜੀ ਅੱਜ ਕੀ ਕਿਹਾ ਹੈ, ਥੋੜ੍ਹੀ ਜਿਹੀ ਲੰਬੀ ਚੌੜੀ ਆ, ਸੋ ਕਈ ਬੁਲਾਰੇ ਉਹਦੇ 'ਚ ਬੋਲੇ ਆ, ਅਤੇ ਥੋੜ੍ਹੀ ਸੁਣਾਉਂਦੇ ਹਾਂ ਸਾਨੂੰ, ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਵੀਡੀਓ ਦੇਖੋ ਜਿਹਦੇ ਵਿੱਚ ਸਬਵੇ ਐਕਸਟੈਂਸ਼ਨ ਦੀ ਗੱਲ ਜਿਹੜੀ ਆ, ਸਾਡੇ ਮੁੱਖ ਮੰਤਰੀ ਸਾਹਿਬ ਹੁਣ ਤਾਂ ਬਸ ਥੋੜ੍ਹਾ ਸਮਾਂ ਰਹਿ ਗਿਆ, ਚੋਣ ਜਾਬਤਾ ਇੱਥੇ ਵੀ ਲੱਗ ਜਾਣਾ, ਅਤੇ ਦੇਖਦੇ ਉਹਨਾਂ ਨੇ ਕੀ ਕਿਹਾ। ਮੈਂ ਚਾਹੂੰਗਾ ਵੀਡੀਓ ਜਿਹੜੀ ਆ ਉਹ ਪਲੇ ਕਰ ਦਿਓ। That have been underserved for far too long. Thanks to the support, dedication, and collaboration from all levels of government, agencies, key stakeholders, and the workers on the ground, we are building the accessible and reliable transit that the people of Toronto and the GTA need faster than ever. These investments in transit infrastructure, like the Eglinton Crosstown West extension, are unlocking a world of opportunities for residents and businesses in the GTA. It always puts a smile on my face when I drive by the Eglinton Crosstown West extension site and see how far we have come, and think of how close we are to providing people coming to and going from the West End with the convenience they need and deserve. This is a day that myself and so many of you have been waiting for, and I am so happy to be part of the celebration. I will now invite Premier Doug Ford up to the podium to say a few words. Thank you so much. Well, good afternoon, everyone, and what an exciting day this is, and I thank you, Minister Surma, for that introduction. On behalf of Minister Mulrooney, Minister Surma, Associate Minister Stan Cho, PA Anand, PA Martin, I want to welcome Minister Algabra and Mayor Tory and Mayor Crombie and thank them for joining us today. My friends, our government is building Ontario. We're building roads, bridges, and highways. We're expanding subways and public transit, and we're constructing more homes, all for a growing province. And today is another landmark day as we break ground on a new tunnel for the Eglinton West Crosstown extension. The extension is a 7-stop subway line that will connect communities and businesses across Toronto, Etobicoke, and Mississauga. Communities that have been massively underserved by their transit options. Today, we take a big step forward in changing that. Despite the rapid growth in population that has been happening in the GTA, previous governments refused to make the necessary investments to ensure our transit system kept pace. For years, they talked and debated, they formed committees, and they asked for endless studies. After all that,
they failed to deliver as Ontarians continued to wait. But since our government took office, we have been on a mission to build Ontario, to cut through red tape and finally get the shovels in the ground on the new infrastructure that a growing province so desperately needs. Today's groundbreaking is just one more proof that we're getting it done when others wouldn't and didn't. Together with our federal and municipal partners, we're saying to the commuters in the GTA that you've waited long enough for transit options. And this is absolutely essential, folks. As I've said before, we couldn't have done this without the collaboration of the municipalities, Mayor Tory, Mayor Crombie, and the federal government. When we work together, things happen. This is a world-class city. It needs and deserves world-class public transit. The Eglinton Crosstown West Extension is one of 4 priority subway projects our government is delivering for the people of the GTA, including the Yonge North Extension, the Scarborough Subway, and the all-new Ontario Line. These subways are part of our government's 30-year plan for building transit right across the GTA, backed by a historic $28.5 billion investment in transit infrastructure, the largest transit investment in Canadian history. Our plan also includes 2 badly needed new highways, Highway 413 for Brampton, Mississauga, and Vaughan, and the Bradford Bypass. These highways will help to ease crippling gridlock that has plagued the GTA for far too long. We're also expanding GO service, spanning all corners of the region and making good on our promise of 2-way, all-day service. Our government understands that building more transit also means more jobs for our workers. The Eglinton Crosstown West Extension alone will support as many as 4,600 jobs annually during its construction. The fact is, the GTA cannot afford to go back to the endless debating and stalling that kept previous governments from delivering what Ontarians needed. You just need to listen to the people and deliver what they're asking for. And those are the modern transit options that makes their lives easier. You just need the will to get it done. In 4 short years, our provincial government has come so far together. Let's keep building. Let's keep delivering the fast and reliable transit that the people of Ontario deserve. And let's get commuters home to their families that much faster. Friends, let's get it done. Thank you, and God bless the people of Ontario. Now, I'll hand it over to our federal counterpart, Minister El Gabra. Thank you so much, Premier. It's great to be with you here, along with my colleagues from the Ontario Caucus, Liberal Caucus, MP. Where are they? Yvonne, right there. Yvonne Baker and Iquinder Gahir. I'm here on behalf of Minister LeBlanc, Dominic LeBlanc. He would have liked to be with us here today, but you're stuck with me, Premier. And I'm also grateful to be here with Minister Maroney, Minister Cho, Minister Surma, and other provincial colleagues, my mayor, Mayor Crombie, Mayor Tory, Metrolinx, and all of the workers here who are helping make this project a reality. Premier, the economy is booming. Our economy is doing well. We just recorded the lowest unemployment record in Canada's history. And what our budget last week announced is our plan to continue to expand this economy, to continue to support jobs, to continue to support Canadians and making life more affordable for them. And these projects help us expand our economy, help provide more options for Canadians, help provide more options for businesses. So it is a pleasure to continue to support such amazing, incredible, meaningful projects for the people of Toronto, for the people of Mississauga, for the people of Ontario, and for the people of Canada. The federal government is contributing almost $1.9 billion to this project alone, which is part of $10.4 billion of investment for projects in the Toronto area, part of $18 billion of infrastructure for Ontario. We are committed to a historic level of building Ontario, building Canada,
And as you said, Premier, when all levels of government work together, we can deliver for Canadians. As I mentioned to you last time, Premier, we are also at the federal level are funding a study to connect the Eglinton Crosstown to Pearson Airport, which will be incredibly important for businesses, for workers, for travelers. So I'm looking forward to completing that study and seeing the reality of connecting the airport to Eglinton Crosstown become also a day where you and I can come and announce its construction, Premier. And our budget doubled down on our investment of the high-frequency rail that connects Quebec to Toronto throughout different communities that connect the two great provinces of ours. So this is part and parcel of our overall agenda for building the Canadian economy, providing options and combating climate change. It's a pleasure to be with all of you here today. Thank you to the workers, to Canadians, to all of you for being patient over the last 2 years. We're turning the corner from COVID, and it's great to be able to do these events in person. Now it's my pleasure to hand over the mic to Mayor John Tory. Thanks, everyone. ਲਓ ਜੀ, 2 ਜਣਿਆਂ ਦੀ ਤੁਸੀਂ ਸਪੀਚ ਸੁਣੀ ਆ, ਭਾਸ਼ਣ ਸੁਣਿਆ। ਇੱਕ ਤਾਂ ਡਗਫੋਰਡ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ ਕੰਜ਼ਰਵੇਟਿਵ ਵਾਲੇ, ਇੱਕ ਸਾਡੇ ਮਿਨਿਸਟਰ ਸਾਹਿਬ ਨੇ। ਇਹ MP ਨੇ ਜਿਹੜੇ ਇਹ ਲਿਬਰਲ ਦੇ ਆ, ਅਤੇ ਇਹ ਮਿਨਿਸਟਰ ਆ ਇਹ ਆਪਣੇ ਉਹਨਾਂ ਨੇ ਵੀ ਜਿਹੜੀ ਗੱਲਬਾਤ ਰੱਖੀ ਆ। ਸੋ ਕੀ ਸਾਰੀ ਗੱਲਬਾਤ ਹੋਈ ਹੈ ਮੈਂ ਤੁਹਾਨੂੰ ਦੱਸ ਦਿਆਂ। ਸ਼ੁਰੂਆਤ ਦੇ ਵਿੱਚ ਡਗਫੋਰਡ ਸਾਹਿਬ ਕਹਿੰਦੇ ਕਿ ਅਸੀਂ ਕੰਮ ਕਰ ਰਹੇ ਹਾਂ ਬਿਲਡਿੰਗ ਅੰਟਾਰੀਓ, ਵੀ ਆਰ ਬਿਲਡਿੰਗ ਅੰਟਾਰੀਓ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ। ਕਹਿੰਦੇ $28 ਬਿਲੀਅਨ ਅਸੀਂ ਲਾਉਣਾ ਹੈ, ਅਸੀਂ ਰੱਖਿਆ ਹੋਇਆ ਪਿਛਲੇ ਬਹੁਤ ਸਮੇਂ ਤੋਂ। ਇਹ ਸਾਰਾ ਕੁਛ ਜਿਹੜਾ ਬਲੌਕ ਹੋਇਆ ਸੀ, ਉਹ ਕਹਿੰਦੇ ਵੀ ਇਕੱਲੇ ਅਸੀਂ ਅੱਜ ਇਹ ਉਦਘਾਟਨ ਨਹੀਂ ਕੀਤੇ ਜਾਂ ਕਰਨ ਆਏ। ਉਹ ਕਹਿੰਦੇ ਅਸੀਂ ਨਵੇਂ ਘਰ ਵੀ ਬਣਾ ਰਹੇ ਹਾਂ, ਨਵੇਂ ਮੈਟਰੋ ਸਟੇਸ਼ਨ ਦੀ ਗੱਲ ਹੋਈ ਹੈ, ਟਨਲਸ ਬਣਾ ਰਹੇ ਹਾਂ ਅਸੀਂ, ਗੋ ਸਰਵਿਸ ਵੀ ਅਸੀਂ ਹੋਰ ਲੈ ਕੇ ਆ ਰਹੇ ਹਾਂ। 7 ਲਾਈਨਾਂ ਟੋਟਲ ਕਹਿੰਦੇ ਇਹ ਪੈਣੀਆਂ। ਜਿਹੜਾ ਅੱਜ ਨੀਂਹ ਪੱਥਰ ਰੱਖਿਆ, ਸ਼ਵਲਸ ਇਨ ਦ ਗਰਾਊਂਡ ਵਰਡ ਇੱਥੇ ਯੂਜ਼ ਕਰਦੇ ਆ, ਵੀ ਜਿਹੜਾ ਆਪਣੇ ਕਹਿੰਦੇ ਟੱਕ ਲਾਉਣਾ। ਇੰਡੀਆ 'ਚ ਆਪਾਂ ਕਹਿੰਦੇ ਨਾ ਵੀ ਸੜਕ ਬਣਨੀ ਸ਼ੁਰੂ ਕੀਤੀ ਅਤੇ ਟੱਕ ਲਾਤਾ, ਅਤੇ ਟੱਕ ਕਹਿੰਦੇ ਅੱਜ ਡਗਫੋਰਡ ਸਾਹਿਬ ਨੇ ਲਾਤਾ। ਨਾਲ ਹੋਰ ਮਿਨਿਸਟਰ, ਮੇਅਰ ਉੱਥੇ ਪਹੁੰਚੇ ਸੀ, ਲੀਡਰਸ਼ਿਪ ਤਿੰਨੇ ਲੈਵਲ ਦੀ, ਜਿਹੜੀ ਮਿਊਨਿਸਪਲ, ਫੈਡਰਲ ਐਂਡ ਪ੍ਰੋਵਿੰਸ ਤਿੰਨੇ ਲੈਵਲ ਦੀਆਂ ਜਿਹੜੀਆਂ ਜਿਹੜੇ ਲੀਡਰ ਸੀਗੇ ਉੱਥੇ ਪਹੁੰਚੇ ਸੀਗੇ। ਅਤੇ ਨਾਲ ਜਿਹੜਾ ਹੋਰ ਉਹਨਾਂ ਨੇ ਦੱਸਿਆ ਕਿ ਹਾਈਵੇ ਦਾ ਜ਼ਿਕਰ ਉਹਨਾਂ ਨੇ ਅੱਜ ਫਿਰ ਕੀਤਾ, ਮੌਕਾ ਛੱਡਿਆ ਨਹੀਂ। 413 'ਤੇ ਜਿਹੜਾ ਬਰੈਡਫੋਰਡ ਬਾਈਪਾਸ ਕਹਿੰਦੇ ਅਸੀਂ ਬਣਾ ਰਹੇ ਹਾਂ। ਅਤੇ ਜਿਹੜਾ ਆਹ ਵੀ ਲਾਈਨ ਹੁਣ ਜਿਹੜੀ ਸਬਵੇ ਪੈਣੀ ਹੈ, ਟੋਰਾਂਟੋ, ਮਿਸੀਸਾਗਾ, ਇਟੋਬੀਕੋ ਤੱਕ ਕਹਿੰਦੇ ਕਨੈਕਟਿੰਗ ਹੋਣੀ ਆ। ਹੋਰ ਉਹਨਾਂ ਨੇ ਗੱਲ ਐਡ ਕੀਤੀ ਹੈ, ਵੈਸੇ ਜ਼ਰੂਰੀ ਗੱਲ ਹੈ, ਠੀਕ ਗੱਲ ਹੈ ਕਿ ਪਾਪੂਲੇਸ਼ਨ GTA ਦੀ ਔਰ ਅੰਟਾਰੀਓ ਦੀ ਜਿਵੇਂ ਵੱਧ ਰਹੀ ਹੈ, ਅਤੇ ਉਹ ਕਹਿੰਦੇ ਵੀ ਇਹ ਪਾਪੂਲੇਸ਼ਨ ਵੱਧ ਰਹੀ ਹੈ, ਜਿਸ ਹਿਸਾਬ ਨਾਲ ਉਸ ਚੀਜ਼ ਨੂੰ ਸਮਝਣ ਦੀ ਲੋੜ ਆ, ਉਸ ਹਿਸਾਬ ਦੇ ਨਾਲ ਜਿਹੜੀ ਡਿਵੈਲਪਮੈਂਟ ਕਰਨ ਦੀ ਲੋੜ ਹੈ। ਅਤੇ ਉਹ ਕਹਿੰਦੇ ਇਸੇ ਕਰਕੇ ਅਸੀਂ ਇਹ ਡਿਵੈਲਪਮੈਂਟ ਜਿਹੜੀ ਆ ਕਰ ਰਹੇ ਹਾਂ, ਕਿਉਂਕਿ ਟ੍ਰੈਫਿਕ ਵੀ ਜਾਮ ਹੁੰਦਾ ਅਤੇ ਲੋਕਾਂ ਨੂੰ ਪਬਲਿਕ ਟਰਾਂਜ਼ਿਟ ਜਿਹੜਾ ਹੈਗਾ ਇਹ ਬਹੁਤ ਇੰਪੋਰਟੈਂਟ ਹੈ, ਬੜਾ ਜ਼ਰੂਰੀ ਹੈ ਪ੍ਰੋਵਿੰਸ ਦੇ ਲਈ, ਸਿਟੀ ਦੇ ਲਈ, ਕਿ ਵਧੀਆ ਜਿਹੜਾ ਪਬਲਿਕ ਟਰਾਂਜ਼ਿਟ ਪ੍ਰੋਵਾਈਡ ਕਰਵਾਇਆ ਜਾਵੇ। ਕਹਿੰਦੇ ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਜਿਹੜੇ ਆ ਟਰਾਂਜ਼ਿਟ ਆਪਸ਼ਨਸ ਦੇ ਰਹੇ ਹਾਂ। ਅਸੀਂ ਮਿਊਨਿਸਪੈਲਿਟੀ ਦਾ ਕਹਿੰਦੇ ਧੰਨਵਾਦ ਕਰਦੇ ਹਾਂ, ਨਾਲ ਦੇ ਨਾਲ ਅਸੀਂ ਫੈਡਰਲ ਔਰ ਪ੍ਰੋਵਿੰਸ ਤਿੰਨੇ ਲੈਵਲ ਦੀ ਲੀਡਰਸ਼ਿਪ ਨੇ ਰਲ ਮਿਲ ਕੇ ਅਸੀਂ ਇਹ ਅੱਜ ਕੰਮ ਜਿਹੜਾ ਸ਼ੁਰੂ ਕੀਤਾ। ਅਤੇ ਇੱਕ ਉਹਨਾਂ ਨੇ ਹੋਰ ਗੱਲ ਐਡ ਕੀਤੀ, ਉਹ ਕਹਿੰਦੇ ਵੀ ਇਹਦੇ ਨਾਲ ਪਬਲਿਕ ਨੂੰ ਤਾਂ ਜਿਹੜਾ ਫਾਇਦਾ ਹੋਊਗਾ ਹੀ, ਟਰਾਂਸਪੋਰਟੇਸ਼ਨ ਈਜ਼ੀ ਹੋਊਗੀ, ਸੜਕਾਂ 'ਤੇ ਗੱਡੀਆਂ ਦਾ ਟ੍ਰੈਫਿਕ ਘਟੂਗਾ, ਲੋਕ ਸਾਡੇ ਹਾਈਵੇਜ਼ 'ਤੇ ਬਹੁਤ ਲੰਬਾ ਸਮਾਂ ਫਸੇ ਰਹਿੰਦੇ ਆ, ਉਹ ਚੀਜ਼ਾਂ ਤਾਂ ਕਹਿੰਦੇ ਠੀਕ ਹੋਣਗੀਆਂ। ਨਾਲ ਦੇ ਨਾਲ ਇਹ ਗੱਲ ਵੈਸੇ ਠੀਕ ਹੈ ਜੇ ਸਾਰਾ ਕੁਝ ਸੱਚ ਕਹਿ ਰਿਹਾ ਡਗਫੋਰਡ ਸਾਹਿਬ, ਕਿਉਂਕਿ ਸਮਾਂ ਥੋੜ੍ਹਾ ਰਹਿ ਗਿਆ ਵੋਟਾਂ ਦੇ ਵਿੱਚ, 2 ਮਹੀਨੇ ਵੀ ਪੂਰੇ ਨਹੀਂ ਹੈਗੇ, ਅਤੇ ਟੱਕ ਇਹਨਾਂ ਨੇ ਹੁਣ ਲਾਇਆ ਜਾ ਕੇ, ਅਤੇ ਪਤਾ ਨਹੀਂ ਬਣੂਗਾ ਕਦੋਂ। ਉਹ ਕਹਿੰਦੇ ਵੀ 4600 ਜਿਹੜੀ ਹੈ ਪਰ ਈਅਰ ਜੋਬ ਵੀ ਜਿਹੜੀ ਹੈ ਇਹਦੇ ਨਾਲ ਇੰਪਲੋਇਮੈਂਟ ਵੀ ਜਨਰੇਟ ਹੋਏਗੀ, ਕੰਮਕਾਰ ਵਧੇਗਾ, 4600 ਬੰਦੇ ਨੂੰ ਹਰ ਸਾਲ ਨੌਕਰੀ ਮਿਲੇਗੀ, ਕੰਮ ਮਿਲੇਗਾ ਇਸ ਜਿਹੜੇ ਪ੍ਰੋਜੈਕਟ ਦੇ ਨਾਲ। ਸੋ ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ। ਅਤੇ ਬਾਕੀ ਉਹ ਕਹਿੰਦੇ ਵੀ ਅਸੀਂ ਅੰਟਾਰੀਓ ਨੂੰ ਬਿਲਡਿੰਗ ਬਣਾਉਣ ਦੇ ਵਿੱਚ ਪੂਰਾ ਜ਼ੋਰ ਲਾ ਰਹੇ ਹਾਂ, ਚਾਹੇ ਸੜਕਾਂ ਹੋਣ, ਚਾਹੇ ਘਰ ਹੋਵੇ, ਚਾਹੇ ਗੋ ਸਰਵਿਸ ਹੈ, ਬੱਸਾਂ ਹੈ, ਚਾਹੇ ਆਹ ਮੈਟਰੋ ਸਬਵੇ ਹੈ। ਕਹਿੰਦੇ ਵੀ ਅਸੀਂ ਬਹੁਤ ਸੁਹਿਰਦ ਹਾਂ, ਅਸੀਂ ਬੜੇ ਸੀਰੀਅਸ ਹਾਂ ਵੀ ਅਸੀਂ ਅੰਟਾਰੀਓ ਨੂੰ ਤਰੱਕੀ ਵੱਲ ਲੈ ਕੇ ਜਾਣਾ।
ਅੱਗੇ ਲੈ ਕੇ ਜਾਣਾ। ਤੇ ਉਸੇ ਤਰੀਕੇ ਨਾਲ ਜਿਹੜੇ ਸਾਡੇ ਮਿਨਿਸਟਰ ਸਾਹਿਬ ਆ ਉਹ ਥੋੜ੍ਹਾ ਜਿਹਾ ਕਾਹਲੀ 'ਚ ਬੋਲਦੇ ਆ, ਤੇ ਉਹਨਾਂ ਨੇ ਵੀ ਬੜਾ ਕੁਛ ਕਿਹਾ। ਉਹ ਕਹਿੰਦੇ ਵੀ ਉਹ ਧੰਨਵਾਦ ਕਰਦੇ ਪਏ ਸੀ ਵੀ ਆਪਣੇ ਲੀਡਰ ਦਾ ਜਿਹੜੇ ਵੀ ਇੱਥੇ ਆਏ ਆ। ਉਹ ਕਹਿੰਦੇ ਵੀ ਠੀਕ ਹੈ, ਥੋੜ੍ਹਾ ਬਹੁਤ ਅਸੀਂ ਲੇਟ ਹੋ ਗਏ ਹਾਂ, ਥੋੜ੍ਹਾ ਤਾਂ ਨਹੀਂ, ਖੈਰ 2 ਸਾਲ ਹੀ ਲੇਟ ਹੋ ਗਏ, ਉਹ ਆਪ ਹੀ ਮੰਨ ਰਹੇ ਆ। ਉਹ ਕਹਿੰਦੇ ਵੀ ਇਹਦੇ ਵਿੱਚ ਆਏ ਆ ਵੀ ਸਾਰੀਆਂ ਲੈਵਲ ਦੀਆਂ ਜਿਹੜੀਆਂ ਗੌਰਮੈਂਟਸ ਹਨ ਉਹਨਾਂ ਨੂੰ ਮਿਲ ਕੇ ਕੰਮ ਕਰਨਾ ਪੈਂਦਾ। ਗੱਲ ਉਹੀ ਹੈ। ਇਹ ਵੀ ਮੈਂ ਇੱਕ ਸ਼ੋਅ ਦੇ ਵਿੱਚ ਨਾ ਬੜਾ ਤਰੀਕੇ ਨਾਲ ਇਹ ਗੱਲ ਕੀਤੀ ਸੀ ਕਿ ਕੰਮ ਇੱਥੇ ਵੀ ਉਹੀ ਹੈ ਕਿ ਜਿਵੇਂ ਪਿਛਲੀ ਸਰਕਾਰ ਦੀ ਗੱਲ ਕਰ ਲਈ, ਚਾਹੇ ਮੌਜੂਦਾ ਪੰਜਾਬ ਦੀ ਸਰਕਾਰ ਦੀ ਗੱਲ ਕਰ ਲਈ, ਵੀ ਪੰਜਾਬ ਦੇ ਵਿੱਚ ਤਾਂ ਅਕਾਲੀ ਦਲ ਤੇ BJP ਦਾ ਗੱਠਜੋੜ ਹੈ, ਤੇ ਸੈਂਟਰ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀਗੇ। ਤੇ ਗਾਂ ਜੇ ਆਪਾਂ MLA ਦੀ ਗੱਲ ਕਰ ਲਈਏ ਤਾਂ MLA ਵਿੱਚੋਂ ਕਈ 30-40 ਜਿਹੜੇ ਆ ਉਹ ਕਾਂਗਰਸ ਦੇ ਵੀ ਜਿੱਤੇ ਹੋਏ ਸੀਗੇ, ਵਿਰੋਧੀ ਧਿਰ ਵੀ ਸਟਰੋਂਗ ਹੁੰਦਾ। ਤੇ ਉਹ ਫਿਰ ਕੰਮ ਉਦੋਂ ਗਾਂ ਸਰਪੰਚ ਹੈ, ਕਮੇਟੀਆਂ ਨੇ, ਮੈਂਬਰ ਪੰਚਾਇਤਾਂ, ਉਹਨਾਂ ਵਿੱਚ ਅੱਡ ਪਾਰਟੀਆਂ ਦੇ ਮਿਕਸ ਹੁੰਦੇ ਆ। ਸੋ ਇਹ ਸਿਸਟਮ ਹੁੰਦਾ ਵੀ ਜਿਹੜਾ ਇਹ ਮੇਅਰ, ਜਿਵੇਂ ਆਪਣੇ ਮੇਅਰ ਸਿਟੀ ਦਾ, ਉੱਥੇ ਵੀ ਆਪਣੇ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਮੇਅਰ ਹੈ, ਉਹ ਸਿਸਟਮ ਸਾਰਾ ਥੱਲਿਓਂ ਲੈ ਕੇ ਉੱਪਰ ਤੱਕ ਚੱਲਦਾ। ਤੇ ਉਹੀ ਗੱਲ ਉਹਨਾਂ ਨੇ ਕਹੀ ਹੈ ਵੀ ਅਸੀਂ ਤਿੰਨੇ ਜਿਹੜੀਆਂ ਇੱਥੇ 3 ਟਾਇਰ ਗੌਰਮੈਂਟ ਹੈ, ਕਹਿੰਦੇ ਅਸੀਂ ਤਿੰਨਾਂ ਨੂੰ ਮਿਲ ਕੇ ਚੱਲਣਾ ਪਊਗਾ ਅੰਟਾਰੀਓ ਦੀ ਤਰੱਕੀ ਵਾਸਤੇ। ਤੇ ਇਹਨਾਂ ਨੇ ਰਲ ਮਿਲ ਕੇ ਜਿਹੜਾ ਪ੍ਰੋਜੈਕਟ ਆ ਅੱਜ ਦਾ ਨੀਂਹ ਪੱਥਰ ਰੱਖਿਆ। ਤੇ ਇਹ ਚੀਜ਼ ਹੈਗੀ ਆ ਥੋੜ੍ਹਾ ਜਿਹਾ, ਜਿਵੇਂ ਮੈਂ ਕਹਿੰਦਾ ਮਤਰੇਈ ਮਾਂ ਵਾਲਾ ਕੰਮ ਹੋ ਜਾਂਦਾ ਵੀ ਜੇ ਸਰਕਾਰ ਅੰਟਾਰੀਓ 'ਚ ਕੰਜ਼ਰਵੇਟਿਵ ਦੀ ਆ, ਪ੍ਰੋਵਿੰਸ ਦੇ ਵਿੱਚ ਲਿਬਰਲ ਦੀ ਆ, ਉਹ ਫਿਰ ਇੰਨਾ ਫਲੂਐਂਟ ਕੰਮ ਨਹੀਂ ਹੁੰਦਾ। ਜਿਵੇਂ ਐਤਕੀ BJP ਵਾਲੇ ਰੌਲਾ ਪਾਉਂਦੇ ਸੀ ਡਬਲ ਇੰਜਨ ਦੀ ਸਰਕਾਰ, ਵੀ ਪੰਜਾਬ 'ਚ ਵੀ BJP ਦੀ ਬਣਾ ਦਿਓ ਤੇ ਦਿੱਲੀ ਦਾ BJP ਦੀ ਹੈਗੀ ਆ ਕੇਂਦਰ ਦੇ ਵਿੱਚ, ਤੇ ਕੰਮ ਦੇਖੋ ਫਿਰ ਧੜਾ ਹੁੰਦੇ ਆ, ਮਿੰਟੋ ਮਿੰਟ ਕੰਮ ਹੋਣਗੇ। ਇਹ ਵੈਸੇ ਕਦੀ ਵੀ ਨਹੀਂ ਹੋਇਆ ਇੰਡੀਆ ਦੇ ਵਿੱਚ। ਜੇ ਆਪਾਂ ਪੰਜਾਬ ਤੇ ਦਿੱਲੀ ਦੀ ਗੱਲ ਕਰ ਲਈਏ, ਮੈਨੂੰ ਲੱਗਦਾ ਇਹ ਕਦੀ ਵੀ ਨਹੀਂ ਹੋਇਆ ਵੀ ਜੇ ਕਾਂਗਰਸ ਪੰਜਾਬ ਦੇ ਵਿੱਚ ਆ ਤਾਂ ਸੈਂਟਰ ਦੇ ਵਿੱਚ ਕਾਂਗਰਸ ਹੋਵੇ। ਉਲਟ ਹੀ ਹੁੰਦਾ ਰਿਹਾ ਸਿਸਟਮ। ਤੇ ਮੇਰੀ ਆਪਣੀ ਹੋਸ਼ ਦੇ ਵਿੱਚ ਤਾਂ ਇਹੀ ਆ। ਸੋ ਉਹ ਹੁੰਦਾ ਸਿਸਟਮ ਵੀ ਜਿਵੇਂ ਇੰਡੀਆ ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ, ਪ੍ਰਕਾਸ਼ ਸਿੰਘ ਬਾਦਲ ਡਾਕਟਰ ਮਨਮੋਹਨ ਸਿੰਘ ਕੋਲੇ ਜਾਂਦੇ ਆ ਕਿ ਸਾਨੂੰ ਪੰਜਾਬ ਲਈ ਪੈਕੇਜ ਦੇ ਦਿਓ, ਕਹਿੰਦੇ ਕੋਈ ਨਹੀਂ, ਤੁਸੀਂ ਜੇ ਉਹਨਾਂ ਨੇ 1 ਲੱਖ ਕਰੋੜ ਮੰਗਿਆ, ਕਹਿੰਦੇ ਕੋਈ ਨਹੀਂ, ਐਂ ਕਰੋ 10,000 ਲੈ ਜਾਓ, ਬਾਕੀ ਤੁਹਾਨੂੰ ਬਾਅਦ 'ਚ ਭੇਜ ਦਾਂਗੇ। ਉਹੀ ਜਿਵੇਂ ਹੁਣ ਭਗਵੰਤ ਮਾਨ ਗਏ ਸੀ ਸੈਂਟਰ ਦੇ ਵਿੱਚ ਵੀ ਮੋਦੀ ਜੀ ਕੋਲੇ, ਸਾਨੂੰ ਕਹਿੰਦੇ ਵੀ 1 ਲੱਖ ਕਰੋੜ ਦਾ ਪੈਕੇਜ ਦਿਓ, 50-50 ਲੱਖ 2 ਵਾਰੀ ਕਰਕੇ। ਤੇ ਉਹ ਕਹਿੰਦੇ ਵੀ ਕੋਈ ਨਹੀਂ, ਤੁਸੀਂ ਪਹੁੰਚੋ ਪੰਜਾਬ, ਮੈਂ ਭੇਜਦਾ ਮਗਰ ਹੀ ਟਰੱਕ ਭਰ ਕੇ। ਸੋ ਉਹ ਸਿਸਟਮ ਇੱਥੇ ਵੀ ਥੋੜ੍ਹਾ ਬਹੁਤ ਹੁੰਦਾ। ਤੇ ਇਹ ਸਾਰੀ ਤਮਾਮ ਗੱਲਬਾਤ ਹੋਈ ਹੈ। ਤੇ ਇਸ ਤੋਂ ਬਾਅਦ ਹੋਰ ਵੀ ਬੁਲਾਰਿਆਂ ਨੇ ਜਿਹੜੀ ਆਪਣੀ ਸਪੀਚ ਦਿੱਤੀ ਆ ਉਹ ਵੀ ਤੁਹਾਨੂੰ ਸੁਣਾਉਂਦੇ ਆ। ਤੇ ਜੇ ਉਹਦੇ ਬਾਰੇ ਵੀ ਜਿਹੜੀ ਇੰਪੋਰਟੈਂਟ ਜਾਣਕਾਰੀ ਹੋਈ ਤੁਹਾਡੇ ਨਾਲ ਫਿਰ ਆਪਾਂ ਸਾਂਝੀ ਕਰਾਂਗੇ। ਜਿੰਨੀ ਉਹ ਰਹਿੰਦੀ ਹੋਰ ਲੀਡਰਾਂ ਨੇ ਕੀ ਕਿਹਾ ਉਹ ਸੁਣੋ। Well, Premier and ministers and other elected representatives, including the Mayor of Mississauga, Bonnie Crombie, I want to say thank you today to Minister Al Gabra, and thank you to the Premier, to their respective governments for helping put together the partnership that is making this happen. You know, people hear a lot of announcements. As the Premier said, they hear a lot about studies and work on design and things like that are necessary. It's why it takes so long to do these projects. But there's nothing like a groundbreaking where we actually saw the Premier push a button and turn on the tunnel boring machine, so construction is actually underway. And both of these governments continue to be very strong partners with the City of Toronto, and I'm sure I can say with the City of Mississauga as well. And it's going to be very important to our post-pandemic recovery as a city. It's great to be here today as we actually start the tunneling for the Eglinton West Crosstown extension. And when you see all 3 governments working together, standing up here together, you know that we all have a keen interest in getting this done. We know that this transit extension will be good for families. It'll be good for jobs. It'll be good for investment. It'll be good for tourism. It'll be good for the environment because it'll get cars off the road. So I want to thank both the federal and provincial governments for standing alongside the city and for investing in Toronto transit and in transit across the region. We are getting on with getting this transit built here in Etobicoke, in Scarborough, in the downtown at East York, and in North York. I think you would be hard-pressed to find another time in the entire history of the City of Toronto or this region where so much transit construction was underway at one time. After decades of debate and delay, we have broken the transit gridlock together, and we're going to get the transit built together. We're able to do that because we, the city government, and the provincial government, and the federal government, are all working together to get this done. I've always believed that all governments have to work together to get results for the very same people that we all serve.
We all serve the same people, and they all want us to get things done, and that is how you get things done, by working together. From day one, for me as mayor, I've been determined to work with the province and with the Government of Canada to make progress on the transit we must see built. We must see shovels in the ground, in this case boring machines, to actually get the work underway. And now we just have to make sure that this progress continues. And that's why I'm focused every day in my job as mayor in protecting the gains that we're making, including these partnerships we put together to actually fund and get on with these transit projects and continue to move forward together. More than $28 billion in transit projects are underway in Toronto right now. This is a major step forward for our city, but we have to see these projects through and make sure that nothing derails this progress for our city and for this region. And we know that transit construction is never easy. We know that people have to be patient and understanding, as I know they will be, in getting this done, but get done it must. I know Metrolinx is committed to helping communities get through the construction and helping them get to the day when these lines are up and running and making life better for residents and for businesses. And we'll be working with them to make sure that they help residents and businesses get through what is often a very challenging construction phase. But make no mistake, transit expansion is good news for Toronto, it's good news for the GTA, it's good news for the province, and it's good news for the entire country, given the degree to which the national economy and its health will be determined by the health of the economy right here. This once-in-a-lifetime transit expansion and upgrading underway right now means jobs, construction jobs, in this workplace. Workplaces of the future are going to be constructed around this transit, and it means faster and more reliable transit connections to make lives easier for the people who live here now and who will live here going forward. And that, in turn, will mean less vehicles on the roads, which will help us a lot in our very important climate change goals. All of this will help to make sure that Toronto, Canada's economic engine, is firing on all cylinders. This project extends the Eglinton Crosstown kilometres further west and will accommodate 37,000 rides each day on the western extension alone. Future riders will benefit from an LRT route right across our city. Let's remember the opening of the original 19-kilometre Eglinton Crosstown. I think it is still the largest transit project in North America that is presently under construction. The opening of that line is just a few months away, and those riders will be able to travel from Kennedy Station in Scarborough to Mississauga. I will continue to fight hard for the Eglinton East LRT, which runs through the U of T Scarborough campus to Malvern. The city has already committed itself $1 billion to this project. People making connections will also benefit from quick and easy transfers to the TTC, to My Way, the Mississauga transit system, to GO, and to the Up Express, as well as a potential future link to the Pearson International Airport. Because transportation to and around the airport is also crucially important for tourism, for the economy, and for the general well-being of this region. And I want to thank Omar Alghabra, the Minister, and the Government of Canada for funding the studies that will move that project forward too. We are creating together new opportunities and new options for people so they can rely less on their car and more on public transit options, which will help us to become a cleaner and greener city. This is all good news for our city and for our province and for our country. So I wish Rexy and Rennie, the boring machines, in case you didn't know they had been so named, and I wish their crews, all the construction workers who will work on this project, the very best as they proceed forward. It is important for Toronto, it is important for Ontario, and it is important for Canada that we come back strong from the pandemic and all the years of difficulty and sacrifice that people have faced. I am confident we can do it if we continue to work together, if we continue to build on the strengths that we have, and we continue to move forward with future successes. This project is an important step in that direction. Thank you. We'll now take questions from media. If you have a question, please join the line behind me at the microphone. It'll be one question and one follow-up per reporter, one at a time. Hi, Premier. Brittany Rosen with Global News. Hi. Can you give us a tangible timeline for this project? How many years or how many months will, commuters have to wait until this is up and running and they can actually start, using this? Yeah, great question. I'm going to call the Commander-in-Chief of Metrolinx up, and I have to tell you, with Phil Verster, he's just done an incredible job. But, there's one thing being the leader, but it's his whole team that's making this happen. He's the first to say when we have a meeting, he's so grateful for the frontline women and men that are working here on all the projects. So I want to give them a shout out as well. Thank you. Well, now take questions from media. If you have a question, please join the line behind me at the microphone. It'll be one question and one follow-up per reporter, one at a time.
Thank you very much. So one of the lessons we've learned through all of our projects and delivery is that projects are better if they are separated out in parts, so that's why we're building the tunneling first. We can only give you a completion date for the end of the project as and when we buy the later stages of the construction. So we've got two other projects now out for bidding. There's a tunnel length from Jane through to Mount Dennis, an elevated guideway from Scarlet to Jane. And I can't tell you when that's going to be completed because that'll go to market soon. And then we build the stations thereafter. At this stage, what we can give you a sense of is sort of back end of 23, early part of 24, we expect the tunneling segment to be completed. But then we stack the projects, the contracts thereafter, and then that gets us to a completion date. Follow up? This is also for the Premier. Will these projects that you're working on be impacted if there were to be a change in government for this upcoming provincial election? Well, I'm hoping that's not going to happen because they had their turn for 15 years and it didn't move a grain of salt. Now, with the cooperation of the federal government, the municipal government, we're able to get things going. It's really outstanding if you really think of it. In 3 years, we had a talk about it, all three levels of government. We all went in, and in 3 years, we have a tunneling machine boring right now. So it's been financed. It's been planned properly, and we're getting the job done. So there's a stark difference between ourselves and what happened for the last 15 years. Premier, thanks. Steve Ryan from CP24. Sir, how committed is your government to public transit? I know it's something your government talks about quite often. How committed are you to that? Well, considering this is the largest project in North America, largest project in the history of Canada, we're committed. We're committed to working as partners with the federal and municipal governments. And I can't say enough. I know I keep repeating it, but this job wouldn't have been able to move forward without the cooperation of the municipalities and the federal government. And it goes to show you on any project that we do, when you have collaboration between the three levels of government, the community, and the private sector, we're unstoppable around the world. And we just have the greatest people working on these projects, and we're very grateful for that. Thank you for that. And I have a COVID question, if you'll indulge me. Sure. We heard from your top doctor today during a press conference suggesting that it's a strong recommendation that people wear masks when they can. Sure. Is there some concern, sir, that there's going to be confusion amongst people in the province when it comes to wearing a mask or not wearing a mask? What do you say to that? Thanks for that question, Steve. I think it really comes down to common sense. We've been through this for 2 years. When you walk into a real crowded room, throw the mask on. No one's going to force you, but I would recommend it. Just put the mask on. But, we're well equipped now. We've learned so much over the last 2 years. We've built up the capacity with 3,100 additional beds. We've hired 8,600 healthcare workers. We have the antiviral pills online, and thank you for the federal government for that as well. We're one of the most vaccinated regions in the world, and then there's immunity too. So, I stress to everyone, be cautious. Be cautious. Rami Botros, Oxygen Media. Thank you very much for this great project, Premier, and we would like to ask about the timeline of this project, when it will be finished. Thank you. Well, thank you so much. I think, Phil, you mentioned it. You want to just say a few comments? So thank you for the question. The project will really be completed by the completion of the stations scope. And the station scope follow after the 3 scopes we have in market now, 3 different projects that gets completed first, and then the 4th part is the station scope. We don't declare the date till the market has bid us a price, and we understand what's the best schedule and the best cost structure for the last project. Thank you. Thank you. Okay. Thank you. Well, that's it. That's all the questions. Okay. Thank you. Anyways, again, I just want to thank everyone that's been involved. You're all absolutely absolute champions. Once again, thank you to the mayors, thank you to the federal government and the minister, and you've done an incredible job. ਲਓ ਜੀ, ਗੱਲਬਾਤ ਸਾਰੀ ਆਪਾਂ ਸੁਣ ਲਈ ਹੈ ਤੇ ਇੱਕ ਦੋ ਚੀਜ਼ਾਂ ਹੋਰ ਐਡ ਹੋਈਆਂ, ਉਹ ਤੁਹਾਨੂੰ ਦੱਸ ਦਿੰਦਾ। ਜਿਹੜੇ ਪੱਤਰਕਾਰਾਂ ਨੇ ਸਵਾਲ ਵੀ ਪੁੱਛਿਆ, ਇੱਕ ਗੱਲ 2 ਚੀਜ਼ਾਂ ਨੇ। ਦੇਖੋ, ਹਾਲਾਂਕਿ ਇੱਥੇ ਆਪਾਂ ਨੂੰ ਲੱਗਦਾ ਪੋਲਿਊਸ਼ਨ ਬਹੁਤ ਘੱਟ ਆ,
ਪੋਲਿਊਸ਼ਨ ਇੰਨਾ ਹੈ ਨਹੀਂਗਾ, ਸਾਫ਼ ਹਵਾ ਪਾਣੀ ਆ। ਪਰ ਜਿਹੜੇ ਇੱਥੇ ਵਾਲੇ ਆ ਮਿਨਿਸਟਰ ਲੀਡਰ ਬੋਲ ਕੇ ਗਏ ਆ, ਉਹ ਕਹਿੰਦੇ ਵੀ ਪੋਲਿਊਸ਼ਨ ਹਜੇ ਵੀ ਇੱਥੇ ਬਹੁਤ ਹੈ। ਕਹਿੰਦੇ ਇਸੇ ਕਰਕੇ ਆ ਮੈਟਰੋ ਬਣਾ ਰਹੇ ਆ, ਸਬਵੇਜ਼ ਦੇ ਉੱਪਰ ਕੰਮ ਜ਼ਿਆਦਾ ਕਰ ਰਹੇ ਆ ਤਾਂ ਕਿ ਲੋਕ ਗੱਡੀਆਂ ਘੱਟ ਚਲਾਉਣ, ਤਾਂ ਕਿ ਘੱਟ ਪੋਲਿਊਸ਼ਨ ਹੋਵੇ, ਲੋਕ ਉਹਦੇ 'ਚ ਸਫ਼ਰ ਕਰਨ। ਔਰ ਇਹ ਗੱਲ ਸਾਡੇ ਪ੍ਰਾਈਮ ਮਿਨਿਸਟਰ ਫੈਡਰਲ ਜਿਹੜੇ ਆ ਉਹਨਾਂ ਦੇ ਬਜਟ ਜਿਹੜੇ FM ਫਰਾਂਸ ਮਿਨਿਸਟਰ ਨੇ ਵੀ ਜ਼ਿਕਰ ਕੀਤਾ ਸੀ ਕਿ 2035 ਤੱਕ ਕਹਿੰਦੇ ਅਸੀਂ ਸਾਰੇ ਕੈਨੇਡਾ ਦੇ ਵਿੱਚ ਗੱਡੀਆਂ ਗੁੱਡੀਆਂ ਬੈਟਰੀ ਵਾਲੀਆਂ ਕਰ ਦੇਣੀਆਂ। ਸੋ ਇਹ ਇੱਕ ਕਨੈਕਸ਼ਨ ਹੈਗਾ। ਤੇ ਪੱਤਰਕਾਰਾਂ ਨੇ ਵੀ ਸਵਾਲ ਪੁੱਛੇ ਵੀ ਕਦੋਂ ਤੱਕ ਪ੍ਰੋਜੈਕਟ ਕੰਪਲੀਟ ਹੋ ਜਾਊਗਾ। ਸੋ ਜਿਹੜੀ ਕੰਪਨੀ ਹੈ ਮੈਟਰੋ ਲਿੰਕਸ ਪ੍ਰੋਜੈਕਟ ਬਣਾ ਰਹੀ ਆ, ਉਹਨਾਂ ਨੇ ਟਾਈਮਿੰਗ ਦਿੱਤੀ ਆ। ਉਹ ਕਹਿੰਦੇ ਹਜੇ ਤਾਂ ਅਸੀਂ ਕਨਫਰਮ ਨਹੀਂ ਦੱਸ ਸਕਦੇ, ਹਜੇ ਅਸੀਂ ਰੇਕੀ ਕਰਾਂਗੇ, ਸਟੇਸ਼ਨਸ ਦੇਖਾਂਗੇ, ਹੌਲੀ ਕੰਮ ਦੇਖਾਂਗੇ ਸਾਰਾ, ਫਿਰ ਵੈਰੀਫਾਈ ਕਰਕੇ। ਬਟ ਫਿਰ ਵੀ ਰਫ ਜਿਹਾ ਆਈਡੀਆ ਕਹਿੰਦੇ ਵੀ ਜਾਂ ਤਾਂ 2023 ਐਂਡ ਤੱਕ ਜਾਂ 2024 ਦੇ ਸਟਾਰਟਿੰਗ ਤੱਕ ਇਹ ਅਸੀਂ ਪਬਲਿਕ ਕਰ ਦਿਆਂਗੇ। ਤੇ ਬਾਕੀ ਜਾਂਦੇ ਪੱਤਰਕਾਰ ਸਾਹਿਬ ਨੇ ਇੱਕ ਸਵਾਲ ਪੁੱਛ ਲਿਆ ਡਗਫੋਰਡ ਸਾਹਿਬ ਨੂੰ ਵੀ ਤੁਹਾਡੇ ਡਾਕਟਰ ਤਾਂ ਕਹਿ ਰਿਹਾ ਮਾਸਕ ਲਾ ਕੇ ਰੱਖੋ, ਤੇ ਡਗਫੋਰਡ ਸਾਹਿਬ ਕਹਿੰਦੇ ਲਾ ਕੇ ਰੱਖੋ ਭਾਈ, ਫਿਰ ਚੰਗੀ ਗੱਲ ਆ, ਬਚਾਅ ਤਾਂ ਕਰਨਾ ਹੀ ਆ, ਚਾਹੇ ਅਸੀਂ ਹਟਾਤੀ ਹੈ ਮੈਂਡੇਟਰੀ, ਪਰ ਕਹਿੰਦੇ ਮੇਰੀ ਤਾਂ ਸਲਾਹ ਇਹੀ ਆ ਵੀ ਲਾ ਕੇ ਰੱਖੋ। ਭਾਵੇਂ ਡਗਫੋਰਡ ਸਾਹਿਬ ਨੇ ਆਪ ਨਹੀਂ ਸੀ ਲਾਇਆ ਹੋਇਆ, ਤੇ ਜਦੋਂ ਕਈ ਵਾਰ ਲਾਉਂਦੇ ਵੀ ਆ ਤੇ ਬੜਾ ਕਹਿੰਦੇ ਆ ਅੱਖਾਂ ਤੋਂ ਲਿਆ ਕੇ ਥੱਲੇ ਨੂੰ ਲਾਉਂਦੇ ਆ, ਬੜੀ ਵੀਡੀਓ ਉਹਨਾਂ ਦੀ ਵਾਇਰਲ ਹੁੰਦੀ ਆ ਕਿ ਡਗਫੋਰਡ ਸਾਹਿਬ ਮਾਸਕ ਬੜਾ ਵਧੀਆ ਤਰੀਕੇ ਨਾਲ ਲਾਉਂਦੇ ਆ। ਸੋ ਇਹ ਅੱਜ ਦੀ ਅਪਡੇਟ ਸੀ ਜੀ। ਤੇ ਅੱਜ ਫਿਰ ਆਪਾਂ ਇੱਥੇ ਇਜਾਜ਼ਤ ਲਵਾਂਗੇ। ਸਵੇਰੇ 10 ਵਜੇ ਹੁੰਦੀ ਜੀ ਮੁਲਾਕਾਤ ਸਵੇਰ ਵਾਲੇ ਪ੍ਰੋਗਰਾਮ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਧੰਨਵਾਦ। ਹੁਣ ਤੁਹਾਡੇ ਆਪਣੇ ਸ਼ਹਿਰ ਬਲੈਂਟਨ ਵਿੱਚ ਖੁੱਲ ਚੁੱਕਾ ਹੈ D